सोशल मीडिया के सारे दर्शकों मेरे वालों प्यार भरी सत श्री अकाल दोस्तों। काफी जद्दोजहद, काफी महीनों तो बाद अल्टीमेटली स्टूडेंट वीजा कैटेगरी जिहड़ी हैगी है जिहदे विच इंटरनेशनल स्टूडेंट्स जाके पढ़ाई करदा बाहर वक्रिया वक्रिया कंट्रीज दे विच वक्रे वक्रे कोर्सेज दे विच। सो पिछले 4-6 महीने दी वेट तो बाद, पिछले काफ़ी टाइम दी स्ट्रगल तो बाद जदों वीजाज नहीं लग रहे सी, हाई कमीशन्स बंद सी, एम्बेसी वालों डिसीजन होल्ड ते सिगे, अल्टीमेटली उन्हां 4-6 महीनों तो बाद पिछला हफ्ता एक इदां दा हफ्ता सीगा जदों कैनेडा, यूएसए, ऑस्ट्रेलिया, यूके हर कंट्री दे स्टूडेंट वीजाज लिते। जे तुसीं फेसबुक पेज या इंस्टाग्राम फॉलो करते हो तो उहदे विच तुसीं देखिया होगा कि कैनेडा दियां AIPs भी अपलोड कीतियां, यूके दे वीजाज भी अपलोड हुए और ऑस्ट्रेलिया दे वीजाज भी अपलोड कीते गए जो कि वक्रे वक्रे स्टूडेंट्स ने वक्रे वक्रे टाइम दे उत्ते अप्लाई कीतियां हुई सीगियां अपनी एप्लीकेशंस और उन्होंने सक्सेस मिली और रिजल्ट तक पहुंचे। सो कुछ अपडेट्स के की हो रहा है कंट्री वाइज आप थोड़ी जी गल कर लांगे, क्वेश्चंस भी ले लांगे फाइनली। बट टू बिगिन विद आप सब तो पहला गल करते हैं यूके तो ही, बिकॉज वो कंट्री जिन्हें 7 साल बाद आफ्टर 2012 2019 दे विच पोस्ट स्टडी वर्क वीजा दोबारा अनाउंस किया और अज की डेट दे विच कल्ली कंट्री है जिन्हें इंटरनेशनल बॉर्डर इंटरनेशनल स्टूडेंट लई खोले हुए कि कोई भी स्टूडेंट का जो कोई वीजा लगता है तो वो यूके ट्रैवल कर सकता है विद इमीजिएट इफेक्ट और उत्थे जाके अपनी पढ़ाई शुरू कर सकता। वीजाज का सक्सेस रेट यूके का हजे तक मैं कहां जी मेरा 100% है, कोई कहे मेरा 100% है, हजे तक तो एम्बेसी वालों ही सक्सेस रेट तकरीबन तकरीबन 100% के कोल है, क्योंकि जिवें पहला भी आप गल की कि ओनली कंट्री इन द वर्ल्ड जिद स्टूडेंट वीजा भी पॉइंट बेस सिस्टम के नाल चलता है। सो 40 पॉइंट, 30 पॉइंट कैश लैटर दे, 10 पॉइंट फंड्स दे, अगे भी बड़ी बारी इस चीज़ बारे अपनी डिस्कशन हुई। सो ओनली कंट्री जिथे पॉइंट्स दे बेस दे उत्ते वीजा लगता, सो सक्सेस रेट जिहड़ा ऑटोमैटिकली ज़्यादा बाकी कंट्रीज दे कंपैरेटिवली। कोई लंबे चौड़े फंड नहीं चाहिए, 28 दिन पुराने फंड उन्होंने चाहिए है, जे तुसी अपनी साल की फीस जमा करा दो तो फंड भी तकरीबन तकरीबन 10 लाख रुपया 28 दिन पुराना शो करके स्टूडेंट अपने वीजाज अप्लाई कर रहे हैं। सो लास्ट वीक दे विच 4-5 वीजे बड़े वधिया क्विक टाइम दे विच वापस आए हैं, जिवें जिन्हां दा टर्न अराउंड टाइम हाई कमीशन वालों के एम्बेसी दे विच अप्लाई होने तो बाद एक एक हफ्ता या 10-10 दिन दे अंदर रिजल्ट्स जिहड़े हैगे आ वो एम्बेसी वालों प्रोवाइड किए गए। कुछ चीज़ां यूके दे विच दसनिया चाहवांगा कि हजे भी जे स्टूडेंट कोई यूके जाके पढ़ाई करना चाहता है, बहुत सारिया यूनिवर्सिटीज़ ने ऑलरेडी जिहड़ा इस साल का जिहड़ा इनटेक हैगा जिहड़ा सितंबर इनटेक सीगा उहदे विच बच्चा बंद करता लेना। सो उन्होंने जनवरी इनटेक लई बच्चा लेना शुरू कर दिता, बट कुछ यूनिवर्सिटीज़ दे विच हजे भी यूनिवर्सिटीज़ ने अपने इनटेक्स जिहड़े हैगे आ अगे फॉरवर्ड करके अगे डेफर करके अक्टूबर ते नवंबर दे विच इनटेक्स डेफर करके अज भी एडमिशन्स हो रही हैं। सो जे तुसी हजे भी यूके दी अप्लाई करन लई सोच रहे हो, क्योंकि बहुत सारे स्टूडेंट्स इदां दे सीगे जिहड़े वेट कर रहे सी कि भाजी देख लईए पहला कोविड तो बाद किस पासे नूं जांदा, किस तरीके नाल वीजे दिंदी है कोई भी एम्बेसी या कोई भी कंट्री। सो वो रिजल्ट सारिआं दे सामणे आ, यूके ने किसे नूं भी हजे तक कोई निराश नहीं कीता। सो हर स्टूडेंट नू जिहड़ा वीजा सक्सेस रेट हैगा बहुत वधिया तरीके दे नाल मिलिया और स्टूडेंट्स खुश ने यूके जाके, खासकर जदों तो पोस्ट स्टडी वर्क वीजा मिलिया और अगे जाके फ्यूचर दे विच उन्हां नू पता है कि परमानेंट रेजिडेंसी भी पॉइंट बेस सिस्टम दे नाल शुरू होने वाली है अगले साल तो। सो उहदे विच ओपरचुनिटी बहुत वधिया तरीके दे नाल सामने आई है, कोई भी स्टूडेंट जिहड़ा उत्थे जाके रहना चाहुंदा है। ऑस्ट्रेलिया, कैनेडा ये अज कंट्रियां शुरू हुई हैं या कुछ साल पहलां शुरू हुई हैं, अदरवाइज ਆਪਾਂ ਅੱਜ ਤੋਂ 50-100 ਸਾਲ ਪਿੱਛੇ ਚੱਲ ਜਾਈਏ ਤੇ ਜੇ ਕੋਈ ਇੰਡੀਆ ਤੋਂ ਇੰਟਰਨੈਸ਼ਨਲ ਸਟੂਡੈਂਟ ਬਾਹਰ ਪੜ੍ਹਾਈ ਕਰਨ ਜਾਂਦਾ ਸੀਗਾ ਤੇ ਸ਼ਾਇਦ ਯੂਕੇ ਹੀ ਫਸਟ ਡੈਸਟੀਨੇਸ਼ਨ ਹੁੰਦੀ ਸੀ। ਸੋ ਉਹਨਾਂ ਦੀਆਂ ਯੂਨੀਵਰਸਿਟੀਜ਼ ਚਾਹੇ ਆਕਸਫੋਰਡ ਹੈ ਚਾਹੇ ਕੈਂਬਰਿਜ ਹੈ, ਦੇ ਆਰ ਆਲ ਹਿਸਟੋਰੀਕਲ ਯੂਨੀਵਰਸਿਟੀਜ਼ ਕਿ ਜਿਹੜੀਆਂ ਕਦੋਂ ਤੋਂ ਸਟੂਡੈਂਟਸ ਨੂੰ ਲੈ ਕੇ ਵਰਲਡ ਦੇ ਵੱਖਰੇ ਵੱਖਰੇ ਕਾਰਨਰ ਤੋਂ ਸਟੂਡੈਂਟ ਜਾ ਕੇ ਪੜ੍ਹਾਈ ਕਰਦਾ ਸੀਗਾ। ਸੋ ਅੱਜ ਵੀ ਤੁਸੀਂ ਯੂਕੇ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹੋ ਵਿਦ ਆਇਲਸ ਵਿਦਆਊਟ ਆਇਲਸ, ਜੇ ਤੁਹਾਡੇ ਇੰਗਲਿਸ਼ 'ਚ ਨੰਬਰ ਚੰਗੇ ਹੈਗੇ ਆ, ਪਲੱਸ ਟੂ ਸਪਾਊਸ, ਅੱਛਾ ਇਹ ਮੈਂ ਸਪੈਸ਼ਲੀ ਅਨਾਊਂਸਮੈਂਟ ਕਰਨਾ ਚਾਹੁੰਦਾ ਸੀਗਾ ਉਹਨਾਂ ਬੱਚਿਆਂ ਲਈ
ਕਿਉਂਕਿ ਵਾਰ ਵਾਰ ਤੁਸੀਂ ਸੁਣਦੇ ਹੋ ਕਿ ਯੂਕੇ ਦੇ ਵਿੱਚ ਪਲੱਸ ਟੂ ਦੇ ਨਾਲ ਸਪਾਊਸ ਨਹੀਂ ਜਾ ਸਕਦਾ। ਕੋਈ ਵੀ ਸਟੂਡੈਂਟ ਜਿਹਨੇ 2018, 2019 ਜਾਂ 2020 ਦੇ ਵਿੱਚ ਆਪਣੀ 12ਵੀਂ ਕੀਤੀ ਹੈ, ਮੈਂ ਦੁਬਾਰਾ ਦੱਸਦਾ, 2018, 2019, 2020 ਦੇ ਵਿੱਚ ਤੁਸੀਂ ਆਪਣੀ ਪਲੱਸ ਟੂ ਕੀਤੀ ਹੈ, ਮੈਰਿਡ ਹੋ, ਸਪਾਊਸ ਦੇ ਨਾਲ ਯੂਕੇ ਜਾਣਾ ਚਾਹੁੰਦੇ ਹੋ, ਤੁਸੀਂ ਯੂਕੇ ਜਾ ਸਕਦੇ ਹੋ। ਸਿਰਫ ਇੱਕ ਸ਼ਰਤ ਹੈ ਕਿ ਤੁਹਾਡੀ ਜਿਹੜੀ ਪਲੱਸ ਟੂ ਹੈ ਕਾਮਰਸ ਸਟਰੀਮ ਦੇ ਵਿੱਚ ਹੋਣੀ ਚਾਹੀਦੀ ਹੈ। ਜੇ ਕਾਮਰਸ ਸਟਰੀਮ ਤੋਂ ਤੁਸੀਂ ਪਾਸ ਆਊਟ ਹੈਗੇ ਹੋ ਤੇ ਯੂਕੇ ਦੀਆਂ ਇੱਕ ਦੋ ਯੂਨੀਵਰਸਿਟੀਜ਼ ਇੱਦਾਂ ਦੀਆਂ ਜਿਹੜੀਆਂ ਸਪਾਊਸ ਦੇ ਨਾਲ ਤੁਹਾਨੂੰ ਐਡਮਿਸ਼ਨ ਦਿੰਦੀਆਂ, ਵਿੱਚ ਹੈਵ ਨੋ ਪ੍ਰੋਬਲਮ ਕਿ ਤੁਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਸੋ ਕੋਈ ਵੀ ਸਟੂਡੈਂਟ ਜਿਹੜਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਕੈਨੇਡਾ ਤੁਸੀਂ ਸਪਾਊਸ ਦੇ ਨਾਲ ਨਹੀਂ ਜਾ ਸਕਦੇ, ਦੁਬਾਰਾ ਬਾਅਦ ਦੇ ਵਿੱਚ ਵੀਜ਼ਾ ਅਪਲਾਈ ਹੁੰਦਾ ਡਿਪੈਂਡੈਂਟ ਦਾ। ਆਸਟ੍ਰੇਲੀਆ ਦੇ ਵਿੱਚ ਵੀ ਪਲੱਸ ਟੂ ਦੇ ਨਾਲ ਜਿਹੜੀ ਸਪਾਊਸ ਦੇ ਚਾਂਸਸ ਆ ਬਹੁਤ ਘੱਟ ਨੇ, ਬਹੁਤ ਸਾਰੀਆਂ ਮੈਕਸਿਮਮ ਯੂਨੀਵਰਸਿਟੀਜ਼ ਨੇ ਐਡਮਿਸ਼ਨ ਲੈਣੀ ਬੰਦ ਕਰਤੀ ਕਿ ਜੇ ਪਲੱਸ ਟੂ ਪਾਸ ਸਟੂਡੈਂਟ ਹੈ ਉਹਦੇ ਨਾਲ ਉਹਦਾ ਡਿਪੈਂਡੈਂਟ ਨਹੀਂ ਆਊਗਾ। ਸੋ ਇਹ ਇੱਕ ਇਕੱਲੀ ਓਪਰਚੁਨਿਟੀ ਹੈ ਉਹਨਾਂ ਸਟੂਡੈਂਟਸ ਲਈ ਜਿਹੜੇ 12ਵੀਂ ਕਾਮਰਸ ਪਾਸ ਆਊਟ ਨੇ, 2018, 19 ਜਾਂ 20 ਪਾਸ ਆਊਟ ਨੇ, ਉਹ ਆਪਣੇ ਸਪਾਊਸ ਦੇ ਨਾਲ ਯੂਕੇ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ। ਦੇ ਕੈਨ ਅਪਲਾਈ ਟੂਗੈਦਰ, ਦੇ ਕੈਨ ਗੋ ਟੂਗੈਦਰ ਵਿਦਆਊਟ ਆਇਲਸ। ਪਲੱਸ ਟੂ ਦੇ ਵਿੱਚ ਇੰਗਲਿਸ਼ ਦੇ ਨੰਬਰ, ਮੀਡੀਅਮ ਆਫ ਇੰਸਟਰਕਸ਼ਨ ਦੀ ਲੈਟਰ ਦੇ ਨਾਲ, ਅਜੇ ਵੀ ਅਕਟੂਬਰ ਇਨਟੇਕ ਜਾਂ ਨਵੰਬਰ ਇਨਟੇਕ, ਜਿਹੜੇ ਕਿ ਸਪਟੈਂਬਰ ਇਨਟੇਕ ਸੀਗੇ ਡੈਫਰ ਕਰਤੇ ਕੁਛ ਯੂਨੀਵਰਸਿਟੀਜ਼ ਨੇ। ਸੋ ਇਹ ਲਾਸਟ ਓਪਰਚੁਨਿਟੀ ਹੈ ਬਿਫੋਰ ਜਨਵਰੀ, ਜਦੋਂ ਕਿ ਪੁਆਇੰਟ ਬੇਸ ਸਿਸਟਮ ਜਿਹੜਾ ਚੇਂਜ ਹੋ ਰਿਹਾ, 70 ਪੁਆਇੰਟ ਦਾ ਵਿੱਚ ਵੀਜ਼ਾ ਹੋ ਜਾਣਾ। ਉਹ ਸਾਰੀ ਡਿਟੇਲਸ ਆਪਾਂ ਦੁਬਾਰਾ ਗੱਲ ਕਰਾਂਗੇ ਨਵੰਬਰ ਦਸੰਬਰ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਉਹ ਪੁਆਇੰਟ ਬੇਸ ਸਿਸਟਮ ਚੇਂਜ ਹੋ ਰਿਹਾ। ਸੋ ਬਟ ਅਦਰਵਾਈਜ਼ ਐਟ ਪ੍ਰੈਜੈਂਟ ਜੋ ਹੈ ਉਹ ਇਹ ਹੈ ਕਿ ਜੇ ਤੁਸੀਂ ਅਕਟੂਬਰ ਇਨਟੇਕ, ਨਵੰਬਰ ਇਨਟੇਕ ਲਈ ਜਾਣਾ ਚਾਹੁੰਦੇ ਹੋ, ਲਾਸਟ ਕਾਲ ਫੋਰ ਦੋ ਸਟੂਡੈਂਟਸ ਕਿ ਨਹੀਂ ਭਾਈ ਮੈਂ ਇਸੇ ਸਾਲ ਹੀ ਕੁਛ ਕਰਨਾ ਚਾਹੁੰਦਾ, ਕਿ ਜੇ 2020 ਕਿਤੇ ਖਰਾਬ ਹੋਇਆ, ਪਹਿਲੇ 6 ਮਹੀਨੇ ਮੇਰੇ ਖਰਾਬ ਹੋਇਆ, ਮੈਂ ਅਗਲੇ 4-6 ਮਹੀਨਿਆਂ 'ਚ ਜੇ ਅੱਜ ਵੀ ਮੇਰਾ ਸੁਪਨਾ ਬਾਹਰ ਜਾ ਕੇ ਪੜ੍ਹਾਈ ਕਰਨ ਦਾ ਪੂਰਾ ਹੁੰਦਾ ਤੇ ਮੈਂ ਅਪਲਾਈ ਕਰ ਸਕਾਂ। ਸੋ ਯੂ ਕੈਨ ਡੈਫੀਨੇਟਲੀ ਡੂ ਦੈਟ। ਇੱਕ ਇਨਫੋਰਮੇਸ਼ਨ ਹੋਰ ਛੋਟੀ ਜੀ ਯੂਕੇ ਦੇ ਉਹਨਾਂ ਸਟੂਡੈਂਟਸ ਲਈ ਜਿਹਨਾਂ ਦੇ ਵੀਜ਼ੇ ਲੱਗ ਗਏ ਨੇ, ਚਾਹੇ ਉਹ ਸਾਡੇ ਥਰੂ ਜਾਂ ਕਿਸੇ ਵੀ ਹੋਰ ਕੰਸਲਟੈਂਟ ਦੇ ਥਰੂ, ਪਲੀਜ਼ ਆਪਣੀ ਪ੍ਰੈਪਰੇਸ਼ਨ ਰੱਖ ਕੇ ਜਾਇਓ ਯੂਕੇ। ਜਦੋਂ ਤੁਸੀਂ ਪਹੁੰਚਦੇ ਹੋ, ਜਦੋਂ ਏਅਰਪੋਰਟ ਤੇ ਲੈਂਡ ਕਰਦੇ ਹੋ, ਇਹ ਅੱਜ ਦੀ ਸਟੋਰੀ ਨਹੀਂ ਹੈਗੀ, ਇਹ 2009 ਦੇ ਵਿੱਚ ਵੀ, 2010 ਦੇ ਵਿੱਚ ਵੀ ਹੁੰਦਾ। ਯੂਕੇ ਦੇ ਵਿੱਚ ਏਅਰਪੋਰਟ ਦੇ ਉੱਤੇ ਜਿਹੜਾ ਬਾਰਡਰ ਸਿਕਿਉਰਿਟੀ ਆਫਿਸਰ ਹੈਗਾ ਉਹ ਤੁਹਾਨੂੰ ਇੰਟਰਵਿਊ ਕਰਦਾ। ਸੋ ਜਦੋਂ ਯੂਕੇ ਬਾਰਡਰ ਸਿਕਿਉਰਿਟੀ ਫੋਰਸਿਸ ਦੇ ਉੱਤੇ ਤੁਹਾਡੀ ਇੰਟਰਵਿਊ ਹੁੰਦੀ ਹੈ, ਉਦੋਂ ਜੇ ਤੁਹਾਨੂੰ ਜਵਾਬ ਨਹੀਂ ਆਉਂਦੇ, ਜੇ ਤੁਹਾਨੂੰ ਉਦੋਂ ਤੁਹਾਡਾ ਇੰਗਲਿਸ਼ ਦਾ ਲੈਵਲ ਠੀਕ ਨਹੀਂ ਹੈਗਾ, ਦੇ ਕੀਪ ਯੂ ਦੇਅਰ, ਦੇ ਮੇਕ ਯੂ ਸਿਟ ਓਵਰ ਦੇਅਰ, ਸਾਰੀਆਂ ਡਿਟੇਲਸ ਤੁਹਾਡੀਆਂ ਲੈ ਕੇ ਯੂਨੀਵਰਸਿਟੀ ਨੂੰ ਕਹਿ ਕੇ, ਕਈ ਵਾਰ ਕੈਸ਼ ਕੈਂਸਲ ਕਰਾ ਕੇ ਯੂ ਗੈਟ ਡਿਪੋਰਟਿਡ ਫਰੋਮ ਦਾ ਏਅਰਪੋਰਟ। ਸੋ ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ, ਜੇ ਤੁਹਾਨੂੰ ਲੱਗਦਾ ਤੁਸੀਂ ਉੱਥੇ ਜਾ ਕੇ ਇੰਟਰਵਿਊ ਨਹੀਂ ਦੇ ਸਕਦੇ, ਤਿਆਰੀ ਕਰਕੇ ਵੀ ਨਹੀਂ ਦੇ ਸਕਦੇ, ਤੇ ਇਹ ਵਾਲਾ ਰਿਸਕ ਬਿਲਕੁਲ ਨਾ ਲਿਓ। ਵੱਖਰੇ ਵੱਖਰੇ ਲੈਵਲਸ ਦੇ ਉੱਤੇ ਯੂਕੇ ਦੇ ਵਿੱਚ ਦੇਖੋ ਪ੍ਰੋਬਲਮ ਕਿੱਥੇ ਆ ਕਿ ਵਿਦਆਊਟ ਆਇਲਸ ਦੀਆਂ ਜਦੋਂ ਆਪਾਂ ਗੱਲਾਂ ਕਰਦੇ ਹਾਂ ਨਾ, ਤਾਂ ਬੜਾ ਸੌਖਾ ਇੱਕ ਪ੍ਰਿਜ਼ੰਪਸ਼ਨ ਹੈ ਸਾਡੀ, ਅਸੀਂ ਪ੍ਰਜ਼ਿਊਮ ਕਰ ਲੈਂਦੇ ਕਿ ਵਿਦਆਊਟ ਆਇਲਸ ਦਾ ਮਤਲਬ ਇਹ ਹੈ ਕਿ ਵਿਦਆਊਟ ਇੰਗਲਿਸ਼ ਜਾਵਾਂਗੇ ਜੀ, ਬਿਨਾਂ ਅੰਗਰੇਜ਼ੀ ਦੇ ਜਾਵਾਂਗੇ, ਜਦਕਿ ਉੱਥੇ ਜਾ ਕੇ ਜਿਹੜੀ ਪੜ੍ਹਾਈ ਹੋਣੀ ਹੈ, ਜਿਹੜੇ ਲੈਕਚਰਸ ਹੋਣੇ ਆ, ਉਹ ਸਾਰਾ ਕੁਛ ਇੰਗਲਿਸ਼ ਦੇ ਵਿੱਚ ਹੈ। ਸੋ ਇਸ ਲਈ ਨਾ ਯੂਨੀਵਰਸਿਟੀਜ਼ ਵੀ ਆਪਣੇ ਵੱਲੋਂ ਇੰਟਰਵਿਊ ਕਰਦੀਆਂ, ਤੁਹਾਨੂੰ ਯੂਨੀਵਰਸਿਟੀਜ਼ ਇੰਟਰਵਿਊ ਕਰਦੀਆਂ ਕਿ ਅਸੀਂ ਇੰਟਰਵਿਊ ਦੇ ਬੇਸ ਦੇ ਉੱਤੇ ਬੱਚੇ ਨੂੰ ਐਡਮਿਸ਼ਨ ਦੇਤੀ, ਬਟ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆ ਜਿਹੜੇ ਜਿਹੜੇ ਸਟੂਡੈਂਟਸ ਨੇ ਅਪਲਾਈ ਕੀਤਾ ਕਿ ਕਿਸ ਲੈਵਲ ਦੀ ਇੰਟਰਵਿਊ ਯੂਨੀਵਰਸਿਟੀ ਤੁਹਾਡੀ ਲੈਂਦੀ ਹੈ ਔਰ ਕਿੰਨਾ ਔਖਾ ਹੈ ਤੁਹਾਡੇ ਲਈ ਉਹ ਯੂਨੀਵਰਸਿਟੀ ਦੀ ਇੰਟਰਵਿਊ ਪਾਸ ਕਰਨਾ, ਵੀ ਆਲ ਨੋ ਦੈਟ, ਹੈ ਨਾ। ਉਹਦੇ ਵਿੱਚ ਕੋਈ ਚੀਜ਼ ਕਿਸੇ ਤੋਂ ਲੁਕੀ ਨਹੀਂ ਹੋਈ, ਮੈਂ ਕਹਾਂ ਜੀ ਕਿ ਨਹੀਂ ਮੈਂ ਯੂਨੀਵਰਸਿਟੀ ਦੀ ਇੰਟਰਵਿਊ ਵਧੀਆ ਤਰੀਕੇ ਨਾਲ ਦਿੱਤੀ ਸੀ ਤਾਂ ਪਾਸ ਹੋ ਗਿਆ, ਤੂੰ ਵਧੀਆ ਨਹੀਂ ਦਿੱਤੀ ਸੀ ਤਾਂ ਨਹੀਂ ਹੋਈ। ਸੋ ਇੰਟਰਵਿਊ ਜਿਹੜੀ ਹੈਗੀ ਹੈ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਵੀ ਚਾਹੁੰਦੀ, ਜਦੋਂ ਕਿ ਇੰਟਰਵਿਊ ਹੋਣੀ ਤੁਹਾਨੂੰ ਪਾਸ ਕਰਨ ਲਈ ਹੈ, ਫਿਰ ਉਹਦੇ ਵਿੱਚ ਕੋਈ ਪ੍ਰੋਬਲਮ ਰਹਿ ਹੀ ਨਹੀਂ ਜਾਂਦੀ। ਸੈਕਿੰਡ ਲੈਵਲ ਇਜ਼ ਇੰਟਰਵਿਊ ਫਰੋਮ ਦੀ ਹਾਈ ਕਮਿਸ਼ਨ, ਕਿ ਤੁਸੀਂ ਫਾਈਲ ਜਮ੍ਹਾਂ ਕਰਾਈ VFS ਦੇ ਵਿੱਚ, ਤੇ ਬਹੁਤ ਵਾਰੀ ਹੁੰਦਾ ਯੂਕੇ ਦੇ ਵਿੱਚ ਤਾਂ ਸਪੈਸ਼ਲੀ, ਦੇ ਗਿਵ ਯੂ ਅ ਕਾਲ ਬ੍ਰਿਟਿਸ਼ ਹਾਈ ਕਮਿਸ਼ਨ ਵੱਲੋਂ, ਤੁਹਾਨੂੰ ਫੋਨ ਕਰਕੇ ਟੈਲੀਫੋਨਿਕ ਇੰਟਰਵਿਊ ਦਿੱਤੀ ਲਿੱਤੀ ਜਾਂਦੀ ਹੈ। ਉਹ ਟੈਲੀਫੋਨਿਕ ਇੰਟਰਵਿਊ ਦੇ ਵਿੱਚ ਵੀ ਕੋਈ ਬਹੁਤ ਜ਼ਿਆਦਾ ਲੰਬੀ ਚੌੜੀ ਪ੍ਰੋਬਲਮ ਨਹੀਂ ਹੈ, ਦੇ ਆਰ ਕੰਪੈਰੇਟਿਵਲੀ ਔਰ ਰਿਲੇਟਿਵਲੀ ਈਜ਼ੀਅਰ ਕੁਐਸਚਨਸ ਕਿ ਕਿਉਂ ਚੱਲੇ ਹੋ, ਕਿਸ ਕਾਲਜ ਯੂਨੀਵਰਸਿਟੀ ਦੇ ਵਿੱਚ, ਕਿਸ ਪ੍ਰੋਗਰਾਮ ਦੇ ਵਿੱਚ, ਕੀ ਫਿਊਚਰ ਪਲਾਨਸ ਨੇ। ਸੋ ਇੱਦਾਂ ਦੇ ਬੜੇ ਜਨਰਲ ਬੇਸਿਕ ਕੁਐਸਚਨਸ ਨੇ, ਔਰ ਸਾਡੇ ਇੰਟਰਵਿਊਜ਼ ਤੋਂ ਬਾਅਦ 2-3 ਸਟੂਡੈਂਟਸ ਦੀ ਜਿਹੜੀ ਹੈਗੀ ਹੈ ਉਹ ਆਲਰੇਡੀ ਵੀਜ਼ਾਸ ਗ੍ਰਾਂਟ ਹੋਇਆ ਟੈਲੀਫੋਨਿਕ ਇੰਟਰਵਿਊ। ਇੱਕ ਸਟੂਡੈਂਟ ਨੂੰ ਵਿਦਆਊਟ ਇਨਫੋਰਮਿੰਗ ਉਹਨੂੰ ਫੋਨ ਕੀਤਾ ਸੀਗਾ ਤਾਂ ਉਹਦੀ ਇੰਟਰਵਿਊ ਹੋਈ ਸੀ। ਔਨ ਦੀ ਅਦਰ ਹੈਂਡ ਇੱਕ ਦੋ ਸਟੂਡੈਂਟ ਇੱਦਾਂ ਦੇ ਸੀਗੇ ਕਿ ਹਾਈ ਕਮਿਸ਼ਨ ਵੱਲੋਂ ਮੇਲਸ ਆਈਆਂ ਸੀਗੀਆਂ
ਇਸ ਸਟੂਡੈਂਟ ਦੀ 1 ਤਰੀਕ ਨੂੰ 1 ਵਜੇ ਵੀ ਵਿਲ ਟੇਕ ਅ ਟੈਲੀਫੋਨਿਕ ਇੰਟਰਵਿਊ, ਟੈਲ ਦਾ ਸਟੂਡੈਂਟ ਟੂ ਪਿਕ ਦਾ ਫੋਨ। ਸੋ ਉਹ ਇਨਫੋਰਮ ਕਰਕੇ ਵੀ ਇੰਟਰਵਿਊ ਹੋਈਆਂ ਔਰ ਉਹਨਾਂ ਦੇ ਰਿਜ਼ਲਟ ਸਾਰਿਆਂ ਦੇ ਪੋਜ਼ਿਟਿਵ ਆਏ। ਇਹ ਤਾਂ ਹੋ ਗਏ ਦੋ ਲੈਵਲ ਜਿੱਥੇ ਸੌਖੀ ਇੰਟਰਵਿਊ ਆਈ। ਯੂਕੇ ਬਾਰਡਰ ਦੇ ਉੱਤੇ ਪਹੁੰਚ ਕੇ ਮੈਂ ਦੁਬਾਰਾ ਰਿਪੀਟ ਕਰਦਾ, ਇੰਟਰਵਿਊ ਹੋਣੀ ਸ਼ੁਰੂ ਹੋ ਗਈ ਆਲਰੇਡੀ। ਪਿਛਲੀ ਵਾਰੀ ਵੀ ਜਦੋਂ 2009-2010 ਸੀ ਨਾ, ਫਿਰ ਉਸ ਤੋਂ ਬਾਅਦ ਕੰਸਲਟੈਂਟ ਪਤਾ ਕੀ ਕਰਨ ਲੱਗ ਜਾਂਦੇ ਆ ਕਿ ਭਾਈ ਅਸੀਂ ਵੀ ਮਤਲਬ ਨੋਟ ਨੋਟ ਓਨਲੀ ਅਦਰਸ, ਕਿ ਅਸੀਂ ਇਹ ਲੱਭਣਾ ਸ਼ੁਰੂ ਕਰ ਦਈਦਾ ਕਿ ਉਹ ਯੂਕੇ ਨਾਲ ਟਰਮੀਨਲ 3 ਤੇ ਜੇ ਉਤਰੋ ਨਾ ਤਾਂ ਇੰਟਰਵਿਊ ਹੁੰਦੀ ਹੈ, ਜੇ ਟਰਮੀਨਲ 1 ਤੇ ਉਤਰੋ ਨਾ ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ ਲੈ ਕੇ ਫਿਰ ਇੰਟਰਵਿਊ ਨਹੀਂ ਹੁੰਦੀ। ਹੌਲੀ ਹੌਲੀ ਟਰਮੀਨਲ 1 ਤੋਂ ਵੀ ਜਦੋਂ ਬੱਚੇ ਡਿਪੋਰਟ ਹੋਣੇ ਸ਼ੁਰੂ ਹੋ ਜਾਂਦੇ ਆ, ਫਿਰ ਅਸੀਂ ਹੋਰ ਆਪਸ਼ਨਸ ਲੱਭਣੀਆਂ ਸ਼ੁਰੂ ਕਰ ਦਿੰਦੇ ਹਾਂ। ਸੋ ਅਲਟੀਮੇਟਲੀ ਇਹਦਾ ਸਾਰੀ ਚੀਜ਼ ਦਾ ਸੌਖਾ ਤਰੀਕਾ ਇਹ ਹੈ ਕਿ ਟਰੈਵਲ ਉਦੋਂ ਕਰਿਓ ਜਦੋਂ ਤੁਹਾਨੂੰ ਆਪਣੀ ਯੂਨੀਵਰਸਿਟੀ, ਕਾਲਜ, ਕੋਰਸ ਇਹਦੇ ਬਾਰੇ ਸਾਰਾ ਕੁਝ ਪਤਾ ਹੋਊਗਾ। ਮੈਂ ਬਹੁਤ ਸਾਰੇ ਸਟੂਡੈਂਟਸ ਦੇਖੇ ਆ, ਇਨਫੈਕਟ ਇਹਨੂੰ ਯੂ ਕੈਨ ਕਾਲ ਇਟ ਐਨ ਆਇਰਨੀ ਕਿ ਬਹੁਤ ਸਾਰੇ ਸਟੂਡੈਂਟਸ ਭੇਜੇ ਵੀ ਆ ਜਿੱਥੇ ਮੈਨੂੰ ਲੱਗਦਾ ਕਿ ਯਾਰ ਇਹਨੂੰ ਤਾਂ ਸ਼ਾਇਦ ਪੰਜਾਬੀ 'ਚ ਵੀ ਨਹੀਂ ਗੱਲ ਸਮਝ ਲੱਗਦੀ, ਇਹ ਹੁਣ ਕਿੱਦਾਂ ਇੰਗਲਿਸ਼ 'ਚ ਜਾ ਕੇ ਪੜੂਗਾ। ਬਟ ਚਲੋ, ਕਰਮਾਂ ਦੀਆਂ ਗੱਲਾਂ, ਉਹਦੇ ਕਰਮਾਂ 'ਚ ਲਿਖਿਆ ਕਿ ਯੂਕੇ ਜਾ ਕੇ ਉਹਨੇ ਪੜ੍ਹਾਈ ਕਰਨੀ, ਕਿੱਦਾਂ ਕਰਨੀ, ਕਿੱਦਾਂ ਨਹੀਂ ਕਰਨੀ। ਅਲਟੀਮੇਟਲੀ ਚਾਹੇ ਮੈਂ ਵਾਂ, ਚਾਹੇ ਕੋਈ ਵੀ ਹੋਰ ਕੰਸਲਟੈਂਟ ਹੈ, ਉਹਨੇ ਤੁਹਾਨੂੰ ਭੇਜ ਦਿੱਤਾ ਹੈ ਨਾ, ਤੁਸੀਂ ਉੱਥੇ ਚਲੇ ਗਏ, ਪੜ੍ਹਾਈ ਤੁਸੀਂ ਕਰਨੀ ਹੈ, ਉਹ ਇੰਗਲਿਸ਼ 'ਚ ਹੁੰਦੀ ਹੈ, ਉਹ ਪੰਜਾਬੀ 'ਚ ਹੁੰਦੀ ਹੈ, ਉਹ ਸੰਸਕ੍ਰਿਤ 'ਚ ਹੁੰਦੀ ਹੈ, ਪੜ੍ਹਨਾ ਤੁਸੀਂ ਹੈ। ਕੱਲ ਨੂੰ ਵਰਕ ਪਰਮਿਟ ਤੁਹਾਨੂੰ ਮਿਲਣਾ, ਪੈਸੇ ਤੁਸੀਂ ਕਮਾਉਣੇ ਹੈ, ਕਾਮਯਾਬ ਤੁਸੀਂ ਹੋਣਾ, ਨਹੀਂ ਹੋਣਾ ਤਾਂ ਵੀ ਤੁਸੀਂ ਹੋਣਾ। ਸੋ ਜੋ ਵੀ ਸਟੈਪ ਲਓਗੇ ਬਹੁਤ ਸੋਚ ਸਮਝ ਕੇ ਲਿਓ। ਜੇ ਤੁਹਾਡਾ ਇੰਗਲਿਸ਼ ਦਾ ਲੈਵਲ ਚੰਗਾ, ਬਾਰਡਰ ਦੇ ਉੱਤੇ ਇੰਟਰਵਿਊ ਦੇ ਸਕਦੇ ਹੋ ਜਾਂ ਉਹਦੀ ਤਿਆਰੀ ਕਰਕੇ ਜਾ ਸਕਦੇ ਹੋ। ਮੈਂ ਬਹੁਤ ਸਾਰੇ ਸਟੂਡੈਂਟਸ ਦੇਖਿਆ ਕਿ ਜਿਹਨਾਂ ਨੂੰ ਆਪਣੀ ਯੂਨੀਵਰਸਿਟੀ ਦੇ ਨਾਮ ਤੱਕ ਨਹੀਂ ਸਹੀ ਤਰੀਕੇ ਨਾਲ ਲੈਣੇ ਆਉਂਦੇ। ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ ਜਿਨ੍ਹਾਂ ਦੇ ਨਾਮ ਈਜ਼ੀ ਨੇ, ਬਹੁਤ ਸਾਰੀਆਂ ਯੂਨੀਵਰਸਿਟੀਜ਼ ਇੱਦਾਂ ਦੀਆਂ ਨੇ ਯੂਕੇ 'ਚ ਜਿਨ੍ਹਾਂ ਦੇ ਨਾਮ ਵੀ ਔਖੇ ਨੇ, ਉਹਦੇ ਵਿੱਚ ਸਟੂਡੈਂਟ ਨੂੰ ਪ੍ਰੋਬਲਮ ਆਉਂਦੀ ਹੈ। ਜਦ ਤੁਸੀਂ ਆਪਣੀ ਜਿਹੜੇ ਕਾਲਜ, ਯੂਨੀਵਰਸਿਟੀ ਦੇ ਵਿੱਚ ਪੜ੍ਹਨ ਨਹੀਂ ਜਾ ਸਕਦੇ, ਤਾਂ ਉਹਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਐਂਟਰੀ ਮਿਲੂਗੀ ਬਾਰਡਰ ਤੋਂ ਜਾਂ ਕੀ ਹੋ ਸਕਦਾ, ਉਹ ਤੁਸੀਂ ਆਪ ਸਮਝਦਾਰ ਹੋ। ਸੋ ਵੰਸ ਅਗੇਨ, ਲਾਸਟ ਚਾਂਸ ਯੂਕੇ ਨੂੰ ਆਪਾਂ ਵਾਇੰਡ ਅਪ ਕਰਨ ਤੋਂ ਪਹਿਲਾਂ, ਲਾਸਟ ਚਾਂਸ, ਜਿਹੜਾ ਵੀ ਕੋਈ ਸਟੂਡੈਂਟ ਪਲੱਸ ਟੂ ਪਾਸ ਹੈ, ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਹੈ, ਯੂਕੇ ਜਾ ਕੇ ਪੜ੍ਹਾਈ ਕਰਨਾ ਚਾਹੁੰਦਾ, ਆਇਲਸ ਕੀਤਾ, ਆਇਲਸ ਨਹੀਂ ਕੀਤਾ, ਇੰਗਲਿਸ਼ ਦੇ ਵਿੱਚ 50% ਨੰਬਰ ਨੇ, 40% ਨੰਬਰ ਨੇ, 70% ਨੰਬਰ ਨੇ, ਓਵਰਆਲ 55% ਨੰਬਰ ਨੇ, ਦਿਸ ਇਜ਼ ਦੀ ਰਾਈਟ ਟਾਈਮ। ਇਹ ਕਿੰਨੀ ਦੇਰ ਤੱਕ ਇੱਦਾਂ ਰਹੂਗਾ, ਨੋਬਡੀ ਨੋਜ਼। ਕੱਲ੍ਹ ਨੂੰ ਕਦੋਂ ਸਟ੍ਰਿਕਟਨੈਸ ਹੁੰਦੀ ਹੈ, ਜਨਵਰੀ ਇਨਟੇਕ ਤੋਂ ਹੁੰਦੀ ਹੈ, ਅਗਲੇ ਮਹੀਨੇ ਤੋਂ ਹੁੰਦੀ ਹੈ, ਕਿਸੇ ਦੇ ਹੱਥ ਬੱਸ ਨਹੀਂ, ਕਿਸੇ ਦੇ ਕੰਟਰੋਲ ਦੇ ਵਿੱਚ ਨਹੀਂ। ਉਸ ਤੋਂ ਬਾਅਦ ਜਦੋਂ ਇੱਕ ਵਾਰੀ ਗੱਡੀ ਨਿਕਲ ਗਈ ਤੇ ਫਿਰ ਉਹਦੇ ਮਗਰ ਸਿਰਫ ਭੱਜ ਸਕਦੇ ਹੋ, ਫਿਰ ਉਹਦੇ 'ਚ ਬਹਿ ਨਹੀਂ ਸਕਦੇ। ਅੱਜ ਦੀ ਡੇਟ ਦੇ ਵਿੱਚ ਐਟ ਪ੍ਰੈਜੈਂਟ ਕਰੰਟਲੀ ਯੂਕੇ ਦੀ ਜਿਹੜੀ ਗੱਡੀ ਹੈ ਉਹ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਜੇ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ, ਆਪਣਾ ਟਾਈਮ ਵੇਸਟ ਨਾ ਕਰੋ, ਡਾਕੂਮੈਂਟ ਚੱਕੋ, ਬ੍ਰਾਂਚ ਵਿਜ਼ਿਟ ਕਰ ਲਓ, ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਕਿਸੇ ਵੀ ਆਫਿਸ ਜਾ ਕੇ ਆਪਣੇ ਡਾਕੂਮੈਂਟ ਅਸੈਸ ਕਰਾ ਕੇ ਨਾਲੋ ਨਾਲ ਪ੍ਰੋਸੈਸਿੰਗ ਦੇ ਵਿੱਚ ਪਾ ਲਓ। ਕੁਛ ਯੂਨੀਵਰਸਿਟੀਜ਼ ਦੇ ਵਿੱਚ ਆਫਰ ਲੈਟਰ ਹਫ਼ਤਾ, 2 ਹਫ਼ਤੇ ਦੇ ਵਿੱਚ ਆਉਂਦੀ ਹੈ। ਕੁਛ ਯੂਨੀਵਰਸਿਟੀਜ਼ ਦੀ ਪ੍ਰੋਸੈਸਿੰਗ ਫਾਸਟ ਹੈ, ਜਿਹਦੇ 'ਚ 2 ਦਿਨ 3 ਦਿਨ ਦੇ ਵਿੱਚ ਵੀ ਆਫਰ ਲੈਟਰ ਆਉਂਦੀ ਹੈ। ਸੋ ਮੇ ਬੀ ਜੇ ਤੁਸੀਂ ਉਹਦੇ ਲਈ ਐਲੀਜੀਬਲ ਹੋ ਤਾਂ ਹੋ ਸਕਦਾ ਸਪਟੰਬਰ ਮਹੀਨੇ ਦੇ ਅੰਦਰ ਅੰਦਰ ਹੀ ਤੁਹਾਡੀ ਯੂਕੇ ਜਾਣ ਦੀ ਜਿਹੜੀ ਫਲਾਈਟ ਹੈ ਉਹ ਬੁੱਕ ਹੋ ਜਾਏ। ਸੋ ਇਹ ਤਾਂ ਸੀਗਾ ਜੀ ਯੂਕੇ ਦੀ ਗੱਲਬਾਤ। ਕਮਿੰਗ ਟੂ ਦ ਨੈਕਸਟ ਇਜ਼ ਕੈਨੇਡਾ। ਉਹ ਕੰਟਰੀ ਜਿਹਦੀ ਜਿਹਨੂੰ ਕਹਿ ਲਈਏ ਨਾ ਕਿ ਪੰਜਾਬੀਆਂ ਦਾ ਦਿਲ ਧੜਕਦਾ ਕੈਨੇਡਾ ਦਾ ਨਾਂ ਸੁਣ ਕੇ, ਆ ਕੈਨੇਡਾ ਜਾਣ ਦੀ ਗੱਲ ਸੁਣ ਕੇ ਹੀ, ਕਿ ਇੱਕ ਐਕਸਾਈਟਮੈਂਟ ਲੈਵਲ ਵੱਖਰਾ ਆ ਜਾਂਦਾ ਸਰੀਰ ਦੇ ਵਿੱਚ ਕਿ ਲੈ ਵੀ ਮੈਂ ਤਾਂ ਕੈਨੇਡਾ ਚੱਲਾਂ ਜਾਂ ਮੇਰੇ ਨਾਲ ਦਾ ਚੱਲਾਂ ਜਾਂ ਮੇਰੇ ਨਾਲ ਦੀ ਚੱਲੀਏ। ਸੋ ਕੈਨੇਡਾ ਦੱਬ ਕੇ AIPs ਜਿਹੜੀਆਂ ਹੈਗੀਆਂ, ਜੇ ਆਪਾਂ ਪਿਛਲੇ ਤੋਂ ਪਿਛਲੇ ਹਫ਼ਤੇ ਦੇ ਵਿੱਚ ਚੱਲ ਜਾਈਏ ਨਾ, ਰਿਫਿਊਜ਼ਲ ਰੇਟ ਇੱਕ ਆਪਾਂ ਗੱਲ ਕਰਦੇ ਸੀਗੇ ਕਿ ਰਿਫਿਊਜ਼ਲ ਹੋਣੀ ਹੀ ਨਹੀਂ। ਬਹੁਤ ਸਾਰੇ ਕੰਸਲਟੈਂਟ ਸੀਗੇ ਜਿਹੜੇ ਕਹਿੰਦੇ ਸੀ ਕਿ ਰਿਫਿਊਜ਼ਲ ਨਹੀਂ ਹੋਣੀ, 100% ਵੀਜ਼ੇ ਲੱਗਣੇ ਆ, ਕਿੱਦਾਂ ਪੋਸੀਬਲ ਸੀਗਾ ਨਾ। ਉਹ ਕੈਨੇਡੀਅਨ ਹਾਈ ਕਮਿਸ਼ਨ ਨੇ ਆਲਰੇਡੀ ਪ੍ਰੂਵ ਕਰ ਦਿੱਤਾ ਕਿ ਰਿਫਿਊਜ਼ਲ ਜਿਹੜੀ ਹੈਗੀ ਹੈ ਉਹ ਪਾਰਟ ਆਫ ਦੀ ਗੇਮ ਹੈ, ਉਹ ਪਾਰਟ ਆਫ ਦੀ ਬਿਜ਼ਨਸ ਹੈ, ਕਿ ਜੇ ਤੁਸੀਂ ਵੀਜ਼ਾ ਅਪਲਾਈ ਕਰੋਗੇ, ਤੁਸੀਂ ਐਲੀਜੀਬਲ ਹੋ, ਤੁਸੀਂ ਜਾ ਸਕਦੇ ਹੋ, ਜ਼ਰੂਰ ਵੀਜ਼ਾ ਮਿਲੂਗਾ। ਜੇ ਤੁਸੀਂ ਐਲੀਜੀਬਲ ਨਹੀਂ ਹੋ ਤਾਂ ਵੀਜ਼ਾ ਰਿਫਿਊਜ਼ ਕਰਕੇ ਹੱਥ 'ਚ ਫੜਾ ਦਿੰਦੇ ਆ। ਅੱਜ ਵੀ ਇਹ ਚੀਜ਼ਾਂ ਹੋ ਰਹੀਆਂ। ਲਾਸਟ ਵੀਕ ਦੀ ਗੱਲ ਕਰ ਲਾਂ, ਕਾਫੀ AIPs ਆਈਆਂ, ਉਹਦੇ ਵਿੱਚ ਸਟੂਡੈਂਟ ਦਾ ਹਮੇਸ਼ਾ ਕੁਸ਼ਚਨ ਹੁੰਦਾ, ਭਾਜੀ ਪ੍ਰਾਈਵੇਟ ਕਾਲਜ ਦੀ ਆ ਰਹੀ ਹੈ, ਭਾਜੀ ਮੌਂਟਰੀਅਲ ਦੀ ਆ ਰਹੀ ਹੈ, ਭਾਜੀ ਕਮਿਊਨਿਟੀ ਕਾਲਜ ਦੀ ਆ ਰਹੀ ਹੈ। ਸੋ ਇਸ ਹਫ਼ਤੇ ਦੇ ਵਿੱਚ ਜੇ ਗੱਲ ਕਰਾਂ, ਪ੍ਰਾਈਵੇਟ ਕਾਲਜਿਸ ਦੀ ਵੀ AIP ਆਈ, ਕਮਿਊਨਿਟੀ ਕਾਲਜਿਸ ਦੀ ਵੀ AIP ਆਈ, ਔਰ ਮੌਂਟਰੀਅਲ ਦੇ ਕਾਲਜਿਸ ਦੀ ਵੀ AIP ਆਈ। ਸੋ ਕੋਈ ਵੀ ਚੀਜ਼ ਜਿਹੜੀ ਤੁਹਾਡੇ ਵੱਲੋਂ ਤੁਸੀਂ ਪੁੱਛਦੇ ਹੋ ਨਾ, ਉਹ ਕਿਤੇ ਵੀ ਅਛੂਤ ਨਹੀਂ ਰਹੇਗੀ। ਹਰ ਤਰ੍ਹਾਂ ਦੇ ਕਾਲਜ ਦੀ AIP ਜਾਂ ਜਿਹਨੂੰ ਕਹਿੰਦੇ ਅਪਰੂਵਲ ਇਨ ਪ੍ਰਿੰਸੀਪਲ ਕੈਨੇਡਾ ਵੱਲੋਂ ਇਸ ਹਫ਼ਤੇ ਦੇ ਵਿੱਚ ਓਮ ਗਲੋਬਲ ਦੀ ਟੀਮ ਨੂੰ ਦੇਖਣ ਨੂੰ ਮਿਲਿਆ, ਜੋ ਕਿ ਬਹੁਤ
ਖੁਸ਼ੀ ਦੀ ਗੱਲ ਹੈ ਜਦੋਂ ਕਿਸੇ ਦਾ ਰਿਜ਼ਲਟ ਪੋਜ਼ਿਟਿਵ ਆਉਂਦਾ ਜਾਂ ਚੰਗਾ ਆਉਂਦਾ, ਵੀਜ਼ਾ ਜਾਂ AIP ਆਉਂਦੀ ਹੈ, ਸਾਨੂੰ ਵੀ ਉਨੀ ਖੁਸ਼ੀ ਹੈ ਜਿੰਨੀ ਤੁਹਾਨੂੰ ਹੁੰਦੀ ਹੈ। ਮੈਨੀ ਰੀਜ਼ਨਸ ਤੁਹਾਨੂੰ ਇਸ ਕਰਕੇ ਹੈ ਕਿ ਤੁਹਾਨੂੰ ਲੱਗਦਾ ਯਾਰ ਹੁਣ ਮੈਂ ਉੱਥੇ ਜਾਊਂਗਾ, ਪੜ੍ਹੂੰਗਾ, ਮੇਰੀ ਜ਼ਿੰਦਗੀ ਬਣੂਗੀ। ਸਾਨੂੰ ਇਸ ਕਰਕੇ ਸਾਨੂੰ 2 ਪੈਸੇ ਬਚਣੇ ਆ, ਔਰ ਸਾਨੂੰ ਲੱਗਦਾ ਕਿ ਅਸੀਂ ਕਿਸੇ ਦਾ ਸੁਪਨਾ ਸਾਕਾਰ ਕਰਨ ਦੇ ਵਿੱਚ ਕਾਮਯਾਬ ਹੋਏ, ਕਿਸੇ ਦੀਆਂ ਇੰਟੈਂਸ਼ਨਸ, ਕਿਸੇ ਦੀ ਮੋਟਿਵ ਜਿਹੜੇ ਹੈਗੇ ਆ ਉਹਨੂੰ ਪੂਰਾ ਕਰਨ ਦੇ ਵਿੱਚ ਅਸੀਂ ਮਦਦਗਾਰ ਸਾਬਿਤ ਹੋਏ। ਸੋ ਅੱਗੇ ਵੀ ਮੈਂ ਕਈ ਵਾਰੀ ਦੱਸਿਆ ਕਿ ਕਾਲਜਿਸ ਦਾ ਐਕਚੁਅਲੀ ਦੇ ਵਿੱਚ ਰੋਲ ਨਹੀਂ ਹੈਗਾ ਕਿ ਭਾਈ ਕਿਸ ਤਰੀਕੇ ਦੇ ਨਾਲ ਕਿਹਨੂੰ ਵੀਜ਼ਾ ਮਿਲਣਾ ਨਹੀਂ ਮਿਲਣਾ। ਅੰਬੈਸੀ ਇੱਕ ਹੈ, ਅੰਬੈਸੀ ਕੈਨੇਡੀਅਨ ਅੰਬੈਸੀ ਨੇ ਵੀਜ਼ਾ ਦੇਣਾ। ਕੈਨੇਡੀਅਨ ਅੰਬੈਸੀ ਲਈ ਜਿੱਦਾਂ ਦਾ ਪ੍ਰਾਈਵੇਟ ਕਾਲਜ ਹੈ ਉੱਦਾਂ ਦਾ ਹੀ ਕਮਿਊਨਿਟੀ ਕਾਲਜ ਹੈ, ਜਿੱਦਾਂ ਦਾ ਮੋਂਟਰੀਅਲ ਹੈ ਉੱਦਾਂ ਦਾ ਹੀ ਟੋਰੋਂਟੋ ਹੈ, ਉੱਦਾਂ ਦਾ ਹੀ ਬ੍ਰਿਟਿਸ਼ ਕੋਲੰਬੀਆ, ਜਿੱਦਾਂ ਦਾ ਬਿਜ਼ਨਸ ਦਾ ਪ੍ਰੋਗਰਾਮ ਹੈ ਉਸ ਤਰੀਕੇ ਨਾਲ ਹੀ IT ਦਾ ਪ੍ਰੋਗਰਾਮ ਹੈ। ਸੋ ਇਹਨਾਂ ਚੀਜ਼ਾਂ ਦੇ ਉੱਤੇ ਡਿਸਕ੍ਰਿਮੀਨੇਸ਼ਨ ਨਹੀਂ ਹੁੰਦੀ, ਅਨਲੈਸ ਐਂਡ ਅਨਟਿਲ ਤੁਹਾਡਾ ਪ੍ਰੋਫਾਈਲ ਦੇ ਵਿੱਚ ਪ੍ਰੋਬਲਮ ਹੈ, ਤੁਸੀਂ ਕੋਰਸ ਗਲਤ ਚੂਜ਼ ਕਰ ਲਿਆ, ਫੇਰ ਪ੍ਰੋਬਲਮ ਹੈ। ਜੇ ਤੁਸੀਂ ਆਪਣਾ ਕੋਰਸ ਸੋਚ ਸਮਝ ਕੇ ਚੁਣਿਆ, ਕਾਲਜ ਸੋਚ ਸਮਝ ਕੇ ਚੁਣਿਆ, ਉਹ ਪ੍ਰਾਈਵੇਟ ਹੈ, ਉਹ ਸਰਕਾਰੀ ਹੈ, ਉਹ ਯੂਨੀਵਰਸਿਟੀ ਹੈ, ਉਹ ਮੋਂਟਰੀਅਲ ਦੇ ਵਿੱਚ ਹੈ, ਉਹ ਵੈਨਕੂਵਰ ਦੇ ਵਿੱਚ ਹੈ, ਉਹਦੇ 'ਚ ਕੋਈ ਫਰਕ ਨਹੀਂ ਪੈਂਦਾ, ਉਹਦੇ ਨਾਲ ਵੀਜ਼ਾ ਸਕਸੈਸ ਰੇਟ ਦਾ ਕੋਈ ਇਫੈਕਟ ਨਹੀਂ ਹੈਗਾ। ਸੋ 15 ਸਪਟੈਂਬਰ ਲਾਸਟ ਡੇਟ ਹੈ ਕੈਨੇਡਾ ਦਾ ਵੀਜ਼ਾ ਅਪਲਾਈ ਕਰਨ ਦੀ। AIP ਵਾਲਾ ਜਿਹੜਾ 2-step ਪ੍ਰੋਗਰਾਮ ਇਹਨਾਂ ਨੇ ਰੱਖਿਆ 15 ਸਪਟੈਂਬਰ, ਅੱਜ ਆਪਾਂ 6 ਸਪਟੈਂਬਰ ਦੇ ਉੱਤੇ ਬੈਠੇ ਹਾਂ। ਸੋ ਆਪਾਂ ਰਫਲੀ ਕੈਲਕੂਲੇਟ ਕਰ ਲਈਏ ਤਾਂ ਸਾਡੇ ਕੋਲ ਸਿਰਫ ਨੈਕਸਟ ਵੀਕ ਹੈਗਾ। ਸੋ ਕੋਈ ਵੀ ਮੇਰਾ ਭਰਾ ਭੈਣ ਸਟੂਡੈਂਟ ਜਿਹੜਾ ਵੀਜ਼ਾ ਅਪਲਾਈ ਕਰਨਾ ਚਾਹੁੰਦਾ ਕੈਨੇਡਾ ਦਾ ਇਸ 2-tier ਸਿਸਟਮ ਦੇ ਅੰਡਰ 15 ਸਪਟੈਂਬਰ ਤੋਂ ਪਹਿਲਾਂ ਸਾਡੇ ਕੋਲ, ਜੇ ਤੁਸੀਂ ਆਪਣੀ ਫਾਈਲ ਲੈ ਕੇ ਅਗਲੇ 2-3-4 ਦਿਨਾਂ ਤੱਕ ਆ ਜਾਂਦੇ ਹੋ, 10 ਸਪਟੈਂਬਰ ਤੱਕ ਜੇ ਤੁਸੀਂ ਆਪਣੇ ਡਾਕੂਮੈਂਟਸ ਲੈ ਕੇ ਸਾਨੂੰ ਸਬਮਿਟ ਕਰ ਦਿੰਦੇ ਹੋ ਸਾਰੇ ਡਾਕੂਮੈਂਟ, ਅਸੀਂ 15 ਸਪਟੈਂਬਰ ਤੱਕ ਤੁਹਾਡੀ ਫਾਈਲ ਹਾਈ ਕਮਿਸ਼ਨ ਲੌਂਚ ਕਰ ਦਾਂਗੇ। ਸੋ ਦੈਟ ਤੁਹਾਨੂੰ ਉਹ 2-tier ਸਿਸਟਮ ਜਾਂ 2-stage ਸਿਸਟਮ ਦਾ ਜਿਹੜਾ ਵੀਜ਼ਾ ਪ੍ਰੋਸੈਸ ਹੈ ਉਹਦੇ ਵਿੱਚ ਆਪਣੀ ਫਾਈਲ ਲਾਉਣ ਦਾ ਮੌਕਾ ਮਿਲ ਜਾਵੇ। ਬਹੁਤ ਸਾਰੇ ਸਟੂਡੈਂਟਸ ਅੱਜ ਵੀ ਮੈਨੂੰ ਮੈਸੇਜ ਕਰ ਰਿਹਾ ਸੀਗਾ, ਇੱਕ ਸਟੂਡੈਂਟ ਉਹਦਾ ਵੀਜ਼ਾ ਲੱਗਾ ਹੋਇਆ ਸਾਡੇ ਕੋਲੋਂ ਕਿ ਭਾਜੀ ਮੇਰੀ ਪੜ੍ਹਾਈ ਸ਼ੁਰੂ ਹੋ ਗਈ ਅਤੇ ਮੈਂ ਪੜ੍ਹਨਾ ਸ਼ੁਰੂ ਕਰਤਾ, ਕੀ AIP ਤੋਂ ਬਾਅਦ ਰਿਫਿਊਜ਼ਲ ਆ ਸਕਦੀ ਹੈ? ਦੇਖੋ ਅੱਜ ਦੀ ਡੇਟ ਦੇ ਵਿੱਚ ਜੋ ਲੱਗਦਾ ਕਿ ਨਹੀਂ ਆ ਸਕਦੀ, ਹੈ ਨਾ, ਬਟ ਅਲਟੀਮੇਟਲੀ ਇਟ ਇਜ਼ ਹਾਈ ਕਮਿਸ਼ਨ, ਕੁਛ ਵੀ ਹੋ ਸਕਦਾ, AIP ਤੋਂ ਬਾਅਦ ਵੀ ਰਿਫਿਊਜ਼ਲ ਆ ਸਕਦੀ ਹੈ। ਇਨਫੈਕਟ ਇੱਕ ਏਜੰਟ ਨੇ ਮੈਨੂੰ ਇੱਕ AIP ਔਰ ਉਹਦੀ ਰਿਫਿਊਜ਼ਲ ਲੈਟਰ ਭੇਜੀ ਕਿ ਆਹ ਦੇਖੋ ਭਾਜੀ ਆਹ AIP ਆਈ ਸੀ 15 ਅਗਸਤ ਨੂੰ ਅਤੇ ਆਹ 30 ਅਗਸਤ ਨੂੰ ਇਹਨਾਂ ਨੇ ਰਿਫਿਊਜ਼ ਕਰਤਾ। ਉਹ ਕਿੰਨੀ ਕੁ ਜੈਨੂਅਨ ਸੀ ਨਹੀਂ ਸੀਗੀ, ਆਈ ਹੈਵ ਨੋ ਆਈਡੀਆ ਐਟ ਆਲ, ਬਟ ਗੋਇੰਗ ਬਾਏ ਮਾਈ ਗੱਟ ਫੀਲਿੰਗ, ਡੈਫੀਨੇਟਲੀ ਕਿਸੇ ਵੀ ਬੰਦੇ ਦਾ ਕਿਸੇ ਵੀ ਪੁਆਇੰਟ ਆਫ ਟਾਈਮ ਦੇ ਉੱਤੇ ਅੰਬੈਸੀ ਵੀਜ਼ਾ ਰਿਫਿਊਜ਼ ਕਰ ਸਕਦੀ ਹੈ। ਫਸਟ ਸਟੇਜ ਤੋਂ ਬਾਅਦ ਵੀ, ਸੈਕਿੰਡ ਸਟੇਜ ਤੋਂ ਬਾਅਦ ਵੀ, ਬਹੁਤ ਸਾਰੇ ਸਟੂਡੈਂਟਸ ਇੱਦਾਂ ਦੇ ਨੇ ਵੱਖਰੀਆਂ ਵੱਖਰੀਆਂ ਕੰਟਰੀਆਂ ਦੇ ਵਿੱਚ ਜਿਹੜੇ ਗਏ ਆ ਕਿ ਕੈਨੇਡਾ, ਆਸਟ੍ਰੇਲੀਆ, UK ਪਹੁੰਚਣ ਤੋਂ ਬਾਅਦ ਵੀ ਕਈ ਵਾਰੀ ਵੀਜ਼ਾ ਰਿਫਿਊਜ਼ ਹੁੰਦਾ ਕਿ ਭਾਈ ਤੇਰੇ ਡਾਕੂਮੈਂਟ ਜਿਹੜੇ ਉੱਥੋਂ ਅਟੈਚ ਕੀਤੇ ਸੀ ਨਾ ਉਹ ਠੀਕ ਨਹੀਂ ਸੀਗੇ। ਸੋ ਦੇਅਰ ਕੈਨ ਬੀ ਮੈਨੀ ਰੀਜ਼ਨਸ, ਦੇਅਰ ਕੈਨ ਬੀ ਐਨੀ ਰੀਜ਼ਨ ਕਿ ਹਾਈ ਕਮਿਸ਼ਨ ਇਹ ਡਿਸੀਜਨ ਲਵੇ ਕਿ ਭਾਈ ਮੈਂ ਤੁਹਾਡਾ ਵੀਜ਼ਾ ਕੈਂਸਲ ਕਰਦਾ ਜਾਂ ਮੈਂ ਤੁਹਾਡਾ AIP ਕੈਂਸਲ ਕਰਦਾ। ਇਨ ਦੈਟ ਕੇਸ ਜੇ ਇੱਦਾਂ ਹੁੰਦਾ, ਜੇ ਓਮ ਗਲੋਬਲ ਦੇ ਕਿਸੇ ਵੀ ਸਟੂਡੈਂਟ ਦੇ ਨਾਲ, ਬਾਬਾ ਜੀ ਨਾ ਕਰਨ, ਇੱਦਾਂ ਦਾ ਕੁਛ ਹੋਏ, ਜੇ ਕਿਸੇ ਵੀ ਸਟੂਡੈਂਟ ਦੇ ਨਾਲ ਇੱਦਾਂ ਦਾ ਕੁਛ ਹੁੰਦਾ ਕਿ ਸੈਕਿੰਡ ਸਟੇਜ ਦੇ ਵਿੱਚ ਤੁਹਾਡੀ ਰਿਫਿਊਜ਼ਲ ਆਉਂਦੀ ਹੈ, ਇੱਕ ਮੇਰੇ ਭਰਾ ਨੇ ਮੈਨੂੰ ਸਵੇਰੇ ਮੈਸੇਜ ਕੀਤਾ ਵਟਸਐਪ 'ਤੇ, ਉਹਦੇ ਲਈ ਵੀ ਇਹ ਸੁਣਿਆ ਕਿ ਜੇ ਤੇਰੀ ਵੀ ਰਿਫਿਊਜ਼ਲ ਆਉਂਦੀ ਹੈ, ਅੱਜ ਤੁਸੀਂ ਪੜ੍ਹਾਈ ਸ਼ੁਰੂ ਕਰ ਦਿੱਤੀ, ਜੇ ਸੈਕਿੰਡ ਸਟੇਜ 'ਚ ਤੁਹਾਡੀ ਰਿਫਿਊਜ਼ਲ ਆਉਂਦੀ ਹੈ, ਯੋਰ ਮਨੀ ਵਿਲ ਬੀ ਰਿਫੰਡਡ ਬੈਕ। ਮੈਂ, ਮੇਰੀ ਕੋਸ਼ਿਸ਼ ਹਮੇਸ਼ਾ ਹੀ ਇਹ ਹੋਊਗੀ ਤੁਹਾਨੂੰ ਉਹਨਾਂ ਕਾਲਜਿਸ 'ਚ ਪਾਵਾਂ ਜਿਹੜੇ ਕਾਲਜਿਸ ਇਹ ਕਹਿੰਦੇ ਆ ਕਿ ਸੈਕਿੰਡ ਸਟੇਜ ਦੀ ਰਿਫਿਊਜ਼ਲ 'ਤੇ ਵੀ 100% ਪੈਸੇ ਮੋੜਾਂਗੇ। ਅੱਜ ਦੀ ਗੱਲ ਹੀ ਹੈ, ਇੱਕ ਯੂਨੀਵਰਸਿਟੀ ਹੈ ਕੈਨੇਡਾ ਦੇ ਵਿੱਚ, ਮੈਂ ਨਾਮ ਤਾਂ ਨਹੀਂ ਲਊਂਗਾ, ਇੱਕ ਯੂਨੀਵਰਸਿਟੀ ਹੈ ਵੈਨਕੂਵਰ ਵਾਲੀ ਸਾਈਡ, ਉਸ ਯੂਨੀਵਰਸਿਟੀ ਦੀ ਈਮੇਲ ਆਈ ਹੈ ਬੜੀ ਕਲੀਅਰ ਕੱਟ ਏਜੰਟਸ ਨੂੰ, ਕੰਸਲਟੈਂਟਸ ਨੂੰ। ਉਸ ਯੂਨੀਵਰਸਿਟੀ ਨੇ ਇਹ ਲਿਖਿਆ ਕਿ ਜਿਹੜੇ ਫਸਟ ਸਟੇਜ ਦੇ ਵਿੱਚ ਵੀਜ਼ੇ ਆ ਗਏ ਬਹੁਤ ਵਧੀਆ ਗੱਲ, ਜਿਹੜੇ ਰਿਫਿਊਜ਼ਲ ਆ ਗਏ ਉਹਨਾਂ ਨੂੰ ਆਪਾਂ ਉਹਨਾਂ ਦੇ ਪੈਸੇ 100% ਰੀਫੰਡ ਕਰ ਦਾਂਗੇ। ਜਿਹੜੇ ਫਸਟ ਸਟੇਜ ਦੇ ਵਿੱਚ AIP ਆ ਗਏ ਔਰ ਬੱਚੇ ਨੇ ਪੜ੍ਹਨਾ ਸ਼ੁਰੂ ਕਰਤਾ ਔਰ ਉਹ ਪੜ੍ਹਾਈ ਕਰਨ ਤੋਂ ਬਾਅਦ ਉਸ ਬੱਚੇ ਨੂੰ ਕੱਲ੍ਹ ਨੂੰ ਸੈਕਿੰਡ ਸਟੇਜ 'ਚ ਰਿਫਿਊਜ਼ਲ ਹੋਈ ਤਾਂ ਯੂਨੀਵਰਸਿਟੀ ਨੇ ਕਲੀਅਰ ਕੱਟ ਲਿਖਿਆ ਕਿ ਭਰਾ ਮੈਂ ਪੈਸੇ ਨਹੀਂ ਜੇ ਮੋੜਨੇ, ਮੈਂ ਆਪਣੇ ਪੈਸੇ ਉਹਨੇ ਜਿੰਨੇ ਮੈਂ ਪੜ੍ਹਾਈ ਕਰਾਈ ਉਹਨੇ ਪੈਸੇ ਰੱਖ ਕੇ ਬਾਕੀ ਪੈਸੇ ਮੋੜੂੰਗਾ। ਸੋ ਇਹ ਚੀਜ਼ ਪਲੀਜ਼ ਚੈੱਕ ਕਰ ਲਿਓ, ਜਿਹੜੇ ਵੀ ਕਾਲਜ, ਜਿਹੜੀ ਵੀ ਯੂਨੀਵਰਸਿਟੀ, ਜਿਹੜੇ ਵੀ ਕੰਸਲਟੈਂਟ ਕੋਲ ਆਪਣੀ ਐਪਲੀਕੇਸ਼ਨ ਲੌਂਚ ਕਰ ਦਿਓ ਕਿ ਜੇ ਸੈਕਿੰਡ ਸਟੇਜ ਦੇ ਵਿੱਚ ਰਿਫਿਊਜ਼ਲ ਆ ਗਈ ਕੀ ਤੁਹਾਡੇ ਪੈਸੇ ਮੁੜਨਗੇ। ਇਹ ਸੈਕਿੰਡ ਸਟੇਜ ਦੀ ਰਿਫਿਊਜ਼ਲ ਕਿਸੇ ਦੇ ਕੰਟਰੋਲ 'ਚ ਨਹੀਂ ਹੈਗੀ, ਨਾ ਮੈਂ ਕੰਟਰੋਲ ਕਰ ਸਕਦਾ, ਨਾ ਤੁਹਾਡਾ ਕੋਈ ਹੋਰ ਕੰਸਲਟੈਂਟ ਕਰ ਸਕਦਾ, ਨਾ ਹੀ ਕੋਈ ਕਾਲਜ ਯੂਨੀਵਰਸਿਟੀ ਕੰਟਰੋਲ ਕਰ ਸਕਦਾ, ਬਟ
ਜੇ ਇਹ ਰਿਫਿਊਜ਼ਲ ਆ ਗਈ ਤੇ ਤੁਹਾਡੇ ਪੈਸਿਆਂ ਦਾ ਨੁਕਸਾਨ ਨਾ ਹੋਵੇ, ਦੈਟ ਇਜ਼ ਦੀ ਓਨਲੀ ਥਿੰਗ ਯੂ ਸ਼ੁਡ ਮੇਕ ਵੈਰੀ ਕਲੀਅਰ। ਜਿਹੜੇ ਵੀ ਏਜੰਟ ਤੋਂ, ਜਿਹੜੇ ਵੀ ਕੰਸਲਟੈਂਟ ਤੋਂ ਆਪਣਾ ਵੀਜ਼ਾ ਅਪਲਾਈ ਕਰਦੇ ਹੋ, ਇਹ ਜ਼ਰੂਰ ਪੁੱਛ ਲਿਓ ਕਿ ਯਾਰ ਜੇ ਮੈਂ ਨਾ ਜਾ ਸਕਿਆ, ਨਾਟ ਬਿਕੋਜ਼ ਆਫ ਯੋਰ ਰੀਜ਼ਨਸ ਬਟ ਬਿਕੋਜ਼ ਆਫ ਹਾਈ ਕਮਿਸ਼ਨ, ਕਿ ਜੇ ਉਹਨਾਂ ਨੇ ਮੇਰਾ ਵੀਜ਼ਾ ਸੈਕਿੰਡ ਸਟੇਜ ਦੇ ਉੱਤੇ ਰਿਫਿਊਜ਼ ਕਰਤਾ, ਕੀ ਮੇਰੇ ਪੈਸੇ ਮੁੜਨਗੇ? ਮੁੜਨਗੇ, ਕਿੰਨੇ ਮੁੜਨਗੇ, ਕਿੰਨੇ ਕੱਟੇ ਜਾਣਗੇ, ਇਹ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਅਸੀਂ, ਸਾਡੇ ਵੱਲੋਂ ਬੜਾ ਕਲੀਅਰ ਕੱਟ ਹੈ, ਜੇ ਤੁਹਾਡਾ AIP ਤੋਂ ਬਾਅਦ ਰਿਫਿਊਜ਼ਲ ਕਿਸੇ ਵੀ ਲੈਵਲ ਤੇ ਆਉਂਦਾ, ਅਸੀਂ ਤੁਹਾਨੂੰ ਉਸ ਕਾਲਜ ਦੇ ਵਿੱਚ ਐਡਮਿਸ਼ਨ ਕਰਾ ਕੇ ਦਾਂਗੇ ਜਿਸ ਕਾਲਜ ਦੇ ਵਿੱਚ ਤੁਹਾਡੇ ਪੈਸੇ ਨਾ ਕੱਟੇ ਜਾਣ। ਜੇ ਸਾਨੂੰ ਵੀ ਕੋਈ ਪੈਸਾ ਤੁਸੀਂ ਦਿੱਤਾ, ਉਹ ਵੀ ਪੈਸੇ 100% ਉਸੇ ਤਰੀਕੇ ਨਾਲ, ਜਿਸ ਤਰੀਕੇ ਦੇ ਨਾਲ ਤੁਸੀਂ ਦਿੱਤੇ ਹੋਊਗੇ, ਉਹ ਤੁਹਾਨੂੰ ਰਿਫੰਡ ਹੋਣਗੇ। ਸੋ ਇਹ ਤਾਂ ਕੈਨੇਡਾ ਦਾ ਸੀਗਾ। ਲਾਸਟ ਚਾਂਸ ਕਿ 15 ਸਪਟੈਂਬਰ ਤੱਕ ਤੁਹਾਡੇ ਕੋਲ ਚਾਂਸ ਹੈਗਾ ਅਪਲਾਈ ਕਰਨ ਦਾ। ਜੇ ਤੁਸੀਂ 15 ਸਪਟੈਂਬਰ ਤੱਕ ਅਪਲਾਈ ਕਰਦੇ ਹੋ ਵਿਦ ਇਨ ਦਿਸ ਨਿਊ ਰੂਲ, ਵਿਦ ਇਨ ਦਿਸ ਨਿਊ ਕੈਟੇਗਰੀ ਜਿਹਦੇ ਵਿੱਚ 2-stage ਵੀਜ਼ਾ ਸਿਸਟਮ ਹੈਗਾ, ਤੁਹਾਡੀ ਫਾਈਲ ਉਹਦੇ ਲਈ ਐਲੀਜੀਬਲ ਹੈ। ਤੁਸੀਂ ਫਾਈਲ ਲੌਜ ਕਰਕੇ ਆਪਣੀ ਔਨਲਾਈਨ ਕਲਾਸਿਸ, ਔਨਲਾਈਨ ਪੜ੍ਹਾਈ ਸ਼ੁਰੂ ਕਰ ਸਕਦੇ ਹੋ, ਠੀਕ ਹੈ। ਉਹਦੇ ਵਿੱਚ ਜੇ ਤੁਸੀਂ ਸਾਡੀਆਂ ਬ੍ਰਾਂਚਿਸ ਵਿਜ਼ਿਟ ਕਰੋ, ਜਿਹੜੇ ਸਟੂਡੈਂਟਸ ਦਾ 2-4 ਸਾਲ ਦਾ ਗੈਪ ਹੈ, ਜਾਂ ਜੇ ਤੁਹਾਡੀ ਰਿਫਿਊਜ਼ਲ ਹੈ ਕੈਨੇਡਾ ਤੋਂ 2-4 ਵਾਰੀ, ਉਹ ਸਟੂਡੈਂਟ ਜ਼ਰੂਰ ਸਾਨੂੰ ਵਿਜ਼ਿਟ ਕਰੋ ਬ੍ਰਾਂਚ ਦੇ ਵਿੱਚ। ਵੀ ਵਿਲ ਗਿਵ ਯੂ ਅ ਪਲਾਨ ਕਿ ਕਿਸ ਤਰੀਕੇ ਦੇ ਨਾਲ ਤੁਹਾਡਾ ਵੀਜ਼ਾ ਲੱਗੂਗਾ ਕੈਨੇਡਾ ਦੇ 2-stage ਸਿਸਟਮ ਦੇ ਵਿੱਚ, ਕਿ ਇਸ ਗੈਪ ਦਾ ਕੀ ਹੱਲ ਹੈ ਤੁਹਾਡੇ ਕੋਲ। ਸੋ ਇੱਕ ਬੋਨਾਫਾਈਡ ਸਟੂਡੈਂਟ ਜਾਂ ਇੱਕ ਜੈਨੂਅਨ ਸਟੂਡੈਂਟ ਦੀ ਪਰਿਭਾਸ਼ਾ ਜਿਹੜੀ ਹੈਗੀ ਹੈ ਨਾ, ਉਹਦੇ ਅਕੋਰਡਿੰਗਲੀ ਜਦੋਂ ਵੀਜ਼ਾ ਅਪਲਾਈ ਹੋਊਗਾ, ਜਦੋਂ ਅੰਬੈਸੀ ਨੂੰ ਇਹ ਲੱਗੇਗਾ ਕਿ ਤੁਸੀਂ ਇੱਕ ਜੈਨੂਅਨ ਸਟੂਡੈਂਟ ਹੋ, ਇੱਕ ਬੋਨਾਫਾਈਡ ਸਟੂਡੈਂਟ ਹੋ, ਫਿਰ ਵੀਜ਼ਾ ਗ੍ਰਾਂਟ ਹੁੰਦਾ। ਸੋ ਉਹਦੀਆਂ ਡਿਟੇਲਸ ਲੈਣ ਲਈ ਕਿ ਕਿਸ ਤਰੀਕੇ ਦੇ ਨਾਲ ਉਹ ਤੁਹਾਡਾ ਅਪਲਾਈ ਹੋ ਸਕਦਾ, ਸਾਡੀ ਬ੍ਰਾਂਚ ਵਿਜ਼ਿਟ ਕਰੋ। ਬ੍ਰਾਂਚ ਵਿਜ਼ਿਟ ਕਰਕੇ ਪੁੱਛੋ ਕਿ ਭਾਈ ਮੇਰਾ 3 ਸਾਲ ਦਾ ਗੈਪ ਹੈ, ਜਾਂ ਮੇਰੀ ਇਹ 5 ਵਾਰੀ ਰਿਫਿਊਜ਼ਲ ਹੈ, ਮੈਨੂੰ ਦੱਸੋ ਮੈਂ ਕਿੱਦਾਂ ਵੀਜ਼ਾ ਲੈ ਸਕਦਾ। ਅਗਰ ਤੁਹਾਡਾ ਐਪਲੀਕੇਸ਼ਨ ਅਸੀਂ ਪਿਕ ਕਰਾਂਗੇ, ਚਾਹੇ ਉਹ ਕੈਨੇਡਾ ਲਈ ਹੈ, ਚਾਹੇ ਉਹ UK ਲਈ ਹੈ, ਚਾਹੇ ਆਸਟ੍ਰੇਲੀਆ ਲਈ ਹੈ, ਵੀ ਵਿਲ ਬੀ ਸਕਸੈਸਫੁਲ ਓਨਲੀ ਇਫ ਯੂ ਆਰ ਸਕਸੈਸਫੁਲ। ਮਤਲਬ ਕਹਿਣ ਦਾ ਇਹ, ਤੁਸੀਂ ਜਿੱਤੋਗੇ ਤੇ ਅਸੀਂ ਜਿੱਤਾਂਗੇ, ਤੁਸੀਂ ਵੀਜ਼ਾ ਲਓਗੇ ਤੇ ਅਸੀਂ ਤੁਹਾਡੇ ਤੋਂ ਪੈਸੇ ਜਿਹੜੇ ਹੈਗੇ ਆ ਆਪਣੀ ਫੀਸ ਦੇ ਪੈਸੇ ਲਵਾਂਗੇ, ਅਦਰਵਾਈਜ਼ ਨਹੀਂ, ਠੀਕ ਹੈ। ਸੋ ਇਹ ਡਿਟੇਲਸ ਕੈਨੇਡਾ ਦੀਆਂ ਸੀਗੀਆਂ ਕਿ 15 ਸਪਟੈਂਬਰ ਤੁਹਾਡੇ ਕੋਲ ਲਾਸਟ ਚਾਂਸ ਹੈ ਇਸ 2-stage ਵੀਜ਼ਾ 'ਚ ਅਪਲਾਈ ਕਰਨ ਦਾ। ਜੇ ਤੁਸੀਂ 10 ਸਪਟੈਂਬਰ ਤੱਕ ਵੀ ਆਪਣੀ ਐਪਲੀਕੇਸ਼ਨ ਸਾਨੂੰ ਸਬਮਿਟ ਕਰਦੇ ਹੋ, ਡਾਕੂਮੈਂਟ ਦਿੰਦੇ ਹੋ, ਅਸੀਂ 15 ਸਪਟੈਂਬਰ ਤੋਂ ਪਹਿਲਾਂ ਪਹਿਲਾਂ ਤੁਹਾਡੀ ਹਾਈ ਕਮਿਸ਼ਨ ਦੇ ਵਿੱਚ ਐਪਲੀਕੇਸ਼ਨ ਲੌਂਚ ਕਰਕੇ ਤੁਹਾਡੀ AIP ਲਈ ਪ੍ਰੋਸੈਸ 'ਚ ਪਾ ਦਾਂਗੇ। ਸੋ ਨੈਕਸਟ ਇਜ਼, ਲਾਸਟ ਇਜ਼ ਆਸਟ੍ਰੇਲੀਆ। UK ਦੀ ਆਪਾਂ ਗੱਲ ਕਰ ਲਈ ਕਿ ਤੁਹਾਡੇ ਕੋਲ ਚਾਂਸ ਹੈਗਾ, ਜੇ ਵੀ ਕੈਨੇਡਾ ਦੀ ਗੱਲ ਕਰ ਲਈ, ਆਸਟ੍ਰੇਲੀਆ ਇੱਕ ਉਹ ਕੰਟਰੀ ਹੈ ਜਿਹੜੀ ਨਾ ਸੌਖੀ ਕਿਸੇ ਵੀ ਏਜੰਟ, ਕਿਸੇ ਵੀ ਕੰਸਲਟੈਂਟ ਨੂੰ ਸਮਝ ਨਹੀਂ ਲੱਗਦੀ। ਬੜੇ ਕਹਿੰਦੇ ਕਹਾਂਦੇ ਏਜੰਟ ਇੱਦਾਂ ਦੇ ਹੈਗੇ ਆ ਜਿਹੜੇ ਕੈਨੇਡਾ ਕੁਨੇਡਾ ਤੋਂ ਬਾਹਰ ਹੀ ਨਹੀਂ ਨਿਕਲਦੇ। ਕਿਉਂ ਨਹੀਂ ਬਾਹਰ ਨਿਕਲਦੇ ਯਾਰ? ਸੌਖਾ ਕੰਮ ਹੈ, ਸੌਖਾ ਕੰਮ ਕਿਉਂ ਆ? ਲੱਗਦਾ ਕੀ ਆ, ਯੂਨੀਵਰਸਿਟੀ ਜਾਂ ਕਾਲਜ ਤੋਂ LOA ਲਈ, ਇੱਥੋਂ ਦੀ GIC ਦੀ ਰਸੀਦ ਲਈ, ਤੁਹਾਡੇ ਹੀ 4 ਕਾਗਜ਼ ਲਾਏ ਨਾਲ ਤੇ ਵੀਜ਼ਾ ਅਪਲਾਈ ਹੋ ਗਿਆ। ਆਸਟ੍ਰੇਲੀਆ ਲਈ ਨਾ ਮਿਹਨਤ ਕਰਨੀ ਪੈਂਦੀ ਆ। ਕਿਸੇ ਕੋਈ ਵੀ ਕੰਸਲਟੈਂਟ, ਜੋ ਮੈਕਸੀਮਮ ਕੰਸਲਟੈਂਟ ਜਿਹੜੇ ਹੈਗੇ ਆ, ਕਿ ਅਗਲੇ ਕਹਿੰਦੇ ਯਾਰ ਇੰਨੀ ਮਿਹਨਤ ਕਰੂਗਾ ਕੌਣ? ਪਹਿਲਾਂ ਐਡਮਿਸ਼ਨ ਕਰਾਓ, ਅਨਕੰਡੀਸ਼ਨਲ ਕੰਡੀਸ਼ਨਲ ਆਫਰ ਲੈਟਰ ਲਓ, ਫਿਰ ਕੰਡੀਸ਼ਨਲ ਆਫਰ ਲੈਟਰ ਤੋਂ ਬਾਅਦ GTE ਕਰਾਓ, ਜੇ ਕਿਸੇ ਚੰਗੀ ਯੂਨੀਵਰਸਿਟੀ 'ਚ ਦਾਖਲਾ ਕਰਾਇਆ ਸਟੂਡੈਂਟ ਦੀ, ਸਕਾਈਪ ਇੰਟਰਵਿਊ ਹੋਣੀ ਆ, ਉਹਦੀ ਤਿਆਰੀ ਕਰਾਓ, ਫੰਡਸ ਭੇਜੋ ਯੂਨੀਵਰਸਿਟੀ ਨੂੰ, ਸਟੇਟਮੈਂਟ ਆਫ ਪਰਪਸ ਲਿਖ ਕੇ ਭੇਜੋ 4 ਪੇਜਾਂ ਦੀ ਸਟੂਡੈਂਟ ਦੀ, ਕੀ ਸਟੂਡੈਂਟ ਨੇ ਕੀਤਾ, ਕੀ ਨਹੀਂ ਕੀਤਾ, ਸਟੂਡੈਂਟ ਆਪ ਉਹਨੂੰ ਲਿਖ ਕੇ ਭੇਜੇ। ਸੋ ਜਦੋਂ ਇਹ ਸਾਰੀਆਂ ਡਿਟੇਲਸ, ਇੰਨੀ ਮਿਹਨਤ ਕਰਨੀ ਪੈਂਦੀ, ਅਗਲਾ ਕਹਿੰਦਾ ਯਾਰ ਛੱਡ, ਪੈਸੇ ਤਾਂ ਕੈਨੇਡਾ 'ਚੋਂ ਵੀ ਉਨੇ ਹੀ ਬਚਣੇ ਆ, ਸੋ ਕੀ ਕਰਨਾ ਆਸਟ੍ਰੇਲੀਆ ਕਰਕੇ? ਸੋ ਇਹ ਇੱਕ ਉਹ ਕੰਟਰੀ ਹੈ ਜਿੱਥੇ ਪਿਛਲੇ 10 ਸਾਲਾਂ ਤੋਂ ਸਟੂਡੈਂਟ, ਮੈਨੂੰ ਨਾ 2007 ਦੇ ਵਿੱਚ ਸਟੂਡੈਂਟ ਭੇਜਣੇ ਸ਼ੁਰੂ ਕੀਤੇ ਸੀ ਆਸਟ੍ਰੇਲੀਆ, ਅੱਜ ਤੱਕ, ਅੱਜ 2020 'ਚ ਬੈਠੇ ਹਾਂ, ਪਿਛਲੇ 13 ਸਾਲਾਂ 'ਚ ਮੈਨੂੰ ਇੱਕ ਸਟੂਡੈਂਟ ਨਹੀਂ ਯਾਦ ਜਿਹਨੇ ਮੈਨੂੰ ਫੋਨ ਕਰਕੇ ਕਿਹਾ ਹੋਵੇ ਕਿ ਮੈਂ ਇੱਥੇ ਤੰਗ ਹਾਂ। ਇੱਕ ਸਟੂਡੈਂਟ ਨਹੀਂ ਯਾਦ ਜਿਹਨੇ ਫੋਨ ਕਰਕੇ ਕਿਹਾ ਹੋਵੇ ਕਿ ਮੈਂ ਯਾਰ ਇੱਥੇ ਨਾ ਅਪਲਾਈ ਨਹੀਂ ਕਰ ਸਕਦਾ, ਮੈਂ ਇੱਥੇ ਰਹਿ ਨਹੀਂ ਸਕਦਾ, ਪੜ੍ਹ ਨਹੀਂ ਸਕਦਾ, ਪਰਮਾਨੈਂਟ ਰੈਜੀਡੈਂਸੀ ਨਹੀਂ ਲੈ ਸਕਦਾ। ਉਹ ਕੰਟਰੀ ਜਿੱਥੇ ਕਮਾਈ, ਉਹ ਕੰਟਰੀ ਜਿੱਥੇ ਸੈਟਲਮੈਂਟ, ਉਹ ਕੰਟਰੀ ਜਿੱਥੇ ਆਪਣੇ ਲੋਕ, ਹਰ ਤਰੀਕੇ ਦੀ ਚੀਜ਼ ਅਵੇਲੇਬਲ ਹੈ, ਉਸ ਕੰਟਰੀ ਨੇ ਜਿਹਨੇ ਹਜ਼ਾਰਾਂ ਦੀ ਤਾਦਾਦ 'ਚ ਬੱਚੇ ਲਏ ਆ ਹਰ ਸਾਲ ਇੰਡੀਆ ਤੋਂ, ਅੱਜ UK ਆ ਕੇ ਕੰਪੀਟੀਸ਼ਨ ਦੇ ਰਿਹਾ, ਬਿਲਕੁਲ ਦੇ ਰਿਹਾ। UK ਆਪਣਾ ਕਹਿੰਦਾ ਸੀ ਕਿ ਇੰਟਰਨੈਸ਼ਨਲ ਸਟੂਡੈਂਟ ਦਾ ਰੈਵਨਿਊ ਲੈਣਾ, ਬਟ ਜੇ ਤੁਸੀਂ ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹੋ, ਤੁਹਾਡੇ ਕੋਈ ਰਿਲੇਟਿਵਸ ਉੱਥੇ ਹੈਗੇ ਆ, ਇੱਕ ਚੰਗਾ ਪ੍ਰੋਫਾਈਲ, ਇੱਕ ਚੰਗਾ ਕੇਸ ਹੀ ਆਸਟ੍ਰੇਲੀਆ ਅਪਲਾਈ ਕਰ ਸਕਦਾ।
ਵਿਦਆਊਟ ਆਇਲਟਸ ਕਹਿੰਦੇ ਜੀ ਆਸਟ੍ਰੇਲੀਆ, ਬਿਲਕੁਲ ਹੋ ਸਕਦਾ ਵਿਦਆਊਟ ਆਇਲਟਸ ਆਸਟ੍ਰੇਲੀਆ, ਬਟ ਜੇ ਤੁਸੀਂ 2019 ਪਾਸ ਆਊਟ ਹੋ, ਜੇ ਤੁਸੀਂ 2020 ਪਾਸ ਆਊਟ ਹੋ, ਇੰਗਲਿਸ਼ 'ਚ 60-65% ਨੰਬਰ ਹੈਗੇ ਆ, ਓਵਰਆਲ 65-70% ਨੰਬਰ ਹੈਗੇ ਆ, ਸੋ ਚੰਗਾ ਪ੍ਰੋਫਾਈਲ ਚੰਗੇ ਨੰਬਰਾਂ ਵਾਲਾ ਬੱਚਾ ਆਸਟ੍ਰੇਲੀਆ ਜਾ ਕੇ ਅਪਲਾਈ ਕਰ ਸਕਦਾ। ਐਵਰੀ ਵੀਕ ਵਿਦਆਊਟ ਫੇਲ ਸਾਡੇ ਆਸਟ੍ਰੇਲੀਆ ਦੇ 5-7 ਵੀਜ਼ੇ ਗ੍ਰਾਂਟ ਹੋ ਰਿਹਾ ਆਫਟਰ ਅੰਬੈਸੀ ਨੇ ਜਦੋਂ ਤੋਂ ਪ੍ਰੋਸੈਸਿੰਗ ਸਟਾਰਟ ਕੀਤੀ ਹੈ, ਜਦੋਂ ਤੋਂ ਡਿਸੀਜਨ ਦੇਣੇ ਸ਼ੁਰੂ ਕੀਤੇ ਆ। ਫੇਸਬੁੱਕ ਪੇਜ 'ਤੇ ਦੇਖ ਲਓ, ਫੇਸਬੁੱਕ ਦੀਆਂ ਸਟੋਰੀਜ਼ 'ਚ ਦੇਖ ਲਓ, ਇੰਸਟਾਗ੍ਰਾਮ 'ਤੇ ਦੇਖ ਲਓ, ਉਹ ਵੀਜ਼ਾਸ ਤੁਹਾਨੂੰ ਉੱਥੇ ਲੱਗੇ ਹੋਏ ਮਿਲੂਗੇ। ਸਾਡੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਕਿ 2-4-5 ਵੀਜ਼ੇ ਤਾਂ ਜ਼ਰੂਰ ਹਰ ਹਫ਼ਤੇ ਪਾਏ ਜਾਣ, ਜੇ ਸਾਰੇ ਨਹੀਂ ਵੀ ਪਾਉਂਦੇ, ਨਹੀਂ ਵੀ ਪੈਂਦੇ, ਤਾਂ ਕੁਛ ਨਾ ਕੁਛ ਵੀਜ਼ਾਸ ਜ਼ਰੂਰ ਉਹਦੇ ਵਿੱਚ ਅਸੀਂ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਵੀਜ਼ਾ ਗ੍ਰਾਂਟ ਹੋ ਰਿਹਾ। ਸੋ ਕੋਈ ਵੀ ਸਟੂਡੈਂਟ ਜਿਹੜੇ ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ, ਸਪਾਊਸ ਦੇ ਨਾਲ, ਸਿੰਗਲ, ਆਲਰੇਡੀ ਕਿਸੇ ਹੋਰ ਕੰਟਰੀ ਤੋਂ ਰਿਫਿਊਜ਼ਲ ਹੋ ਕੇ ਕੈਨੇਡਾ ਤੋਂ ਅਪਲਾਈ ਕੀਤਾ ਸੀਗਾ, ਨਹੀਂ ਮਿਲਿਆ, ਆਸਟ੍ਰੇਲੀਆ ਲਈ ਤੁਹਾਨੂੰ ਲੱਗਦਾ ਕਿ ਤੁਸੀਂ, ਦੇਖੋ ਆਸਟ੍ਰੇਲੀਆ ਦਾ ਹਰ ਕੇਸ ਕੇਸ ਟੂ ਕੇਸ ਡੀਲ ਹੋਊਗਾ। ਉਹ ਕੰਟਰੀ ਹੈ ਜਿੱਥੇ ਮਿਹਨਤ ਦੇ ਨਾਲ ਵੀਜ਼ਾ ਲੱਗਦਾ ਹੈ, ਉਹ ਕੰਟਰੀ ਹੈ ਜਿਹੜੀ ਬਹੁਤ ਚੁਣ ਕੇ ਬੱਚਿਆਂ ਨੂੰ ਆਪਣੇ ਕੋਲ ਬੁਲਾਉਂਦੀ ਹੈ। ਸਪਟੰਬਰ ਦੇ ਵਿੱਚ, ਇਸੇ ਮਹੀਨੇ ਦੇ ਵਿੱਚ ਅਸੈਸਮੈਂਟ ਲੈਵਲ ਦੇ ਬਾਰੇ ਵੀ ਗੱਲ ਹੋਣੀ ਹੈ। ਅਸੈਸਮੈਂਟ ਲੈਵਲ ਦੇ ਬਾਰੇ ਕਿੱਦਾਂ ਕਿ ਇੰਡੀਆ ਨੂੰ ਅੱਜ ਤੱਕ, ਹਜੇ ਤੱਕ ਇੰਡੀਆ ਅਸੈਸਮੈਂਟ ਲੈਵਲ 3 'ਚ ਹੈ, ਸੋ ਕਾਫੀ ਰਿਊਮਰਸ ਸੁਣਨ ਨੂੰ ਮਿਲ ਰਿਹਾ ਹੈ, ਕਾਫੀ ਗੱਲਾਂ ਸੁਣਨ ਨੂੰ ਮਿਲ ਰਹੀਆਂ ਜਿਹਦੇ ਵਿੱਚ ਲੋਕੀ ਕਹਿ ਰਹੇ ਕਿ ਹੋ ਸਕਦਾ ਜੀ 24-26 ਸਪਤੰਬਰ ਨੂੰ ਅਸੈਸਮੈਂਟ ਲੈਵਲ ਦੀ ਜਿਹੜੀ ਦੁਬਾਰਾ ਅਨਾਊਂਸਮੈਂਟ ਹੋਣੀ ਹੈ, ਜਾਂ ਜਿਹੜੀ ਦੁਬਾਰਾ ਵਿੱਚ ਰੀਵੈਲੂਏਸ਼ਨ ਕਰਦੇ ਆ, ਉਹਦੇ ਵਿੱਚ ਇੰਡੀਆ ਲੈਵਲ 2 ਦੇ ਵਿੱਚ ਆ ਜਾਏ। ਸੋ ਰਿਊਮਰਸ ਕਿਸੇ ਇੱਧਰੋਂ ਉੱਧਰੋਂ ਨਹੀਂ, ਮੇਰੇ ਆਪਣੇ ਆਫਿਸ ਤੋਂ, ਮੈਲਬਰਨ ਤੋਂ ਵੀ ਸੁਣਨ ਨੂੰ ਮਿਲਦੀਆਂ, ਜਾਂ ਹੋਰ ਲੋਕ ਵੀ ਜਿਹੜੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਹੋਏ ਵਧੀਆ ਕੰਮ ਕਰਦੇ ਆ, ਯੂਨੀਵਰਸਿਟੀਜ਼ ਦੇ ਵਿੱਚ ਕੰਮ ਕਰਦੇ ਆ, ਉਹਨਾਂ ਵੱਲੋਂ ਵੀ ਇਹ ਇੰਸਟਰਕਸ਼ਨਸ ਜਾਂ ਇਹ ਨੋਟੀਫਿਕੇਸ਼ਨਸ ਆ ਰਹੀਆਂ ਕਿ ਕਾਫੀ ਪ੍ਰੋਬੇਬਿਲਿਟੀ ਹੈ ਇੰਡੀਆ ਲੈਵਲ 2 ਦੇ ਵਿੱਚ ਆ ਜਾਏਗਾ। ਬਟ ਸਟਿਲ ਐਟ ਦ ਐਂਡ, ਕਿ ਅੱਜ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਜਨਵਰੀ ਫਰਵਰੀ ਇਨਟੇਕ ਆਸਟ੍ਰੇਲੀਆ ਦਾ ਓਪਨ ਹੈ, ਕੁਛ 1-2 ਯੂਨੀਵਰਸਿਟੀਜ਼ 'ਚ ਹਜੇ ਵੀ ਨਵੰਬਰ ਇਨਟੇਕ ਲਈ ਦਾਖਲੇ ਹੋ ਰਹੇ ਆ। ਅਲਟੀਮੇਟਲੀ ਬਾਹਰ ਜਾਣਾ ਤਾਂ ਪਹਿਲਾਂ ਇੱਕ ਵਾਰੀ ਕੰਸਲਟੈਂਟ ਦੇ ਦਫ਼ਤਰ ਜਾਣਾ ਪੈਣਾ, ਕੰਸਲਟੈਂਟ ਦੇ ਦਫ਼ਤਰ ਜਾਣਾ, ਪੈਸੇ ਨਾ ਲੈ ਕੇ ਜਾਇਓ, ਸਿਰਫ਼ ਆਪਣੇ ਡਾਕੂਮੈਂਟ ਲੈ ਕੇ ਜਾਇਓ, ਪੈਸੇ ਉਦੋਂ ਦਈਓ ਜਦੋਂ ਤੁਹਾਡਾ ਵੀਜ਼ਾ ਲੱਗ ਜੂਗਾ। ਬਹੁਤ ਸਾਰੇ ਸਟੂਡੈਂਟ, ਬਹੁਤ ਸਾਰੇ ਕੰਸਲਟੈਂਟਸ ਦੇ ਕੋਲ ਇਸੇ ਚੱਕਰਾਂ 'ਚ ਫਸੇ ਹੋਏ ਆ ਕਿ ਭਾਜੀ ਮੈਂ ਇਹਨੂੰ ਪੈਸੇ ਦੇ ਦਿੱਤੇ, ਮੈਂ ਇਹਨੂੰ ਫੀਸ ਦੇ ਦਿੱਤੀ, ਮੈਂ ਇਹਨੂੰ ਉਹ ਦੇ ਦਿੱਤੀ। ਭਰਾ 1-2 ਲੱਖ ਵੱਧ ਦੇ ਦਿਓ, ਦਿਓ ਉਦੋਂ ਜਿੱਦਣ ਤੁਹਾਡਾ ਵੀਜ਼ਾ ਤੁਹਾਡੇ ਹੱਥ ਦੇ ਵਿੱਚ ਹੋਊਗਾ। ਇਹ ਗੱਲ ਮੈਂ ਪਹਿਲਾਂ ਵੀ ਕਹਿੰਦਾ ਸੀਗਾ, ਇਹ ਗੱਲ ਮੈਂ ਅੱਜ ਦੁਬਾਰਾ ਫੇਰ ਤੁਹਾਨੂੰ ਦੱਸ ਰਿਹਾ ਕਿ ਪੈਸੇ ਜੇਬ 'ਚੋਂ ਉਦੋਂ ਕੱਢਿਓ, ਪੈਸੇ ਨਹੀਂ ਜੇ ਮੁੜਨੇ ਜੇ ਤੁਸੀਂ ਪਹਿਲਾਂ ਦਿੱਤੇ, ਪੈਸੇ ਉਦੋਂ ਕੱਢਿਓ ਜੇਬ 'ਚੋਂ ਜਦੋਂ ਵੀਜ਼ਾ ਲੱਗ ਗਿਆ, ਜਾਂ ਐਟਲੀਸਟ ਇੱਕ ਟਰੈਕ ਰਿਕਾਰਡ ਚੈੱਕ ਕਰ ਲਿਓ ਕਿ ਜਿਹੜੇ ਬੰਦੇ ਨੂੰ ਪੈਸੇ ਦੇ ਰਹੇ ਹੋ ਉਹਨੂੰ ਕਿੰਨੇ ਸਾਲ ਹੋ ਗਏ ਇਸ ਇੰਡਸਟਰੀ ਦੇ ਵਿੱਚ, ਕਿੰਨੀ ਦੇਰ ਤੋਂ ਉਸੇ ਜਗ੍ਹਾ 'ਤੇ ਬਹਿ ਕੇ ਕੰਮ ਕਰ ਰਿਹਾ, ਕਿੰਨੀ ਦੇਰ ਤੋਂ ਉਸੇ ਕੰਪਨੀ ਦੇ ਨਾਮ ਦੇ ਅੰਡਰ ਕੰਮ ਕਰ ਰਿਹਾ। ਸੋ ਕਿੰਨੇ ਕੁ ਲੋਕ ਅੱਜ ਤੱਕ ਉਹਨੇ ਭੇਜ ਦਿੱਤੇ, ਕਿੰਨੇ ਕੁ ਸਟੂਡੈਂਟ ਤੁਹਾਡੇ ਪਿੰਡ ਤੋਂ, ਤੁਹਾਡੇ ਸ਼ਹਿਰ ਤੋਂ ਉਹਦੇ ਥਰੂ ਚਲੇ ਗਏ, ਜਦੋਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੋਣਗੀਆਂ ਤੁਸੀਂ ਆਪਣੇ ਪੈਸੇ ਬਚਾ ਕੇ ਰੱਖੋਗੇ। ਸੋ ਕੁਛ ਕੁਐਸਚਨਸ ਲੈ ਲੈਂਦੇ ਹਾਂ, ਬੇਸਿਕਲੀ ਡੀਟੇਲਸ ਮੈਂ ਤੁਹਾਨੂੰ ਦੇ ਦਿੱਤੀਆਂ, ਬਟ ਅਲਟੀਮੇਟਲੀ ਜੇ ਤੁਸੀਂ ਆਪਣੇ ਡਾਕੂਮੈਂਟ ਅਸੈਸ ਕਰਾਉਣਾ ਚਾਹੁੰਦੇ ਹੋ, ਸੋ ਕਿਸੇ ਵੀ ਆਫਿਸਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਮੇਰੇ ਨਾਲ ਮਿਲਣਾ ਚਾਹੁੰਦੇ ਹੋ, ਆਪਣੀ ਅਪੁਆਇੰਟਮੈਂਟ 9161-9162-9167 'ਤੇ ਫੋਨ ਕਰਕੇ ਆਪਣੀ ਅਪੁਆਇੰਟਮੈਂਟ ਬੁੱਕ ਕਰਾ ਸਕਦੇ ਹੋ। ਕੋਈ ਵੀ ਸਟੂਡੈਂਟ, ਇੱਕ ਸਪੈਸ਼ਲ ਇੰਸਟਰਕਸ਼ਨ ਜਾਂ ਸਪੈਸ਼ਲ ਅਨਾਊਂਸਮੈਂਟ, ਜਿਹੜੇ ਬੱਚੇ ਨੇ ਸਾਡੇ ਕੋਲੋਂ ਕੋਈ ਵੀਜ਼ਾ ਅਪਲਾਈ ਕੀਤਾ ਹੋਇਆ ਨਾ, ਔਰ ਉਹਨੂੰ ਸਰਵਿਸ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਵੀ ਬ੍ਰਾਂਚ ਤੋਂ ਉਹਨੂੰ ਸਰਵਿਸ ਦੀ ਪ੍ਰੋਬਲਮ ਆ ਰਹੀ ਹੈ, ਉਹ ਬੰਦਾ ਇਸ ਫੇਸਬੁੱਕ ਪੇਜ 'ਤੇ ਜਾਂ ਪੁਨੀਤ ਖੰਨਾ ਦੇ ਨਾਮ ਦੇ ਫੇਸਬੁੱਕ ਦੇ ID ਦੇ ਉੱਤੇ ਮੇਰੇ ਜਾ ਕੇ ਨਾ ਮੈਨੂੰ ਮੈਸੇਜ ਜ਼ਰੂਰ ਕਰਿਓ, ਆਪਣਾ ਨਾਮ, ਡੇਟ ਆਫ ਬਰਥ, ਫਾਈਲ ਨੰਬਰ ਲਿਖ ਕੇ ਮੈਨੂੰ ਦੱਸ ਦਿਓ ਕਿ ਅਸੀਂ 19 ਤਰੀਕ ਦੀ ਫਾਈਲ ਪਾਈ ਸੀ, ਆਫਰ ਲੈਟਰ ਨਹੀਂ ਆਈ, ਜਾਂ ਅਸੀਂ 19 ਤਰੀਕ ਦੀ ਫਾਈਲ ਪਾਈ ਸੀ, ਸਾਨੂੰ ਝੂਠ ਬੋਲਿਆ ਜਾ ਰਿਹਾ ਕਿ ਫਾਈਲ ਲੌਜ ਹੋ ਗਈ। ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਤੁਹਾਨੂੰ ਮੇਰੀ ਕਿਸੇ ਵੀ ਬ੍ਰਾਂਚ ਦੇ ਕਿਸੇ ਵੀ ਬੰਦੇ ਤੋਂ ਹੈ ਨਾ, ਮੈਨੂੰ ਇਸ ਫੇਸਬੁੱਕ ਦੇ ਰਾਹੀਂ ਮੈਸੇਜ ਪਾਇਓ, ਮੈਨੂੰ ਯੂਟਿਊਬ, ਇੰਸਟਾਗ੍ਰਾਮ ਦੇ ਰਾਹੀਂ ਮੈਸੇਜ ਪਾ ਕੇ ਲਿਖ ਦਿਓ ਕਿ ਆਹ ਮੇਰਾ ਨਾਮ ਹੈ, ਆਹ ਮੇਰਾ ਨੰਬਰ ਹੈ, ਆਹ ਮੈਨੂੰ ਪ੍ਰੋਬਲਮ ਆ ਰਹੀ ਹੈ। ਇਹ ਚੀਜ਼ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਲੀਨੀਐਂਸੀ ਮੇਰੇ ਵੱਲੋਂ ਨਹੀਂ ਦੇਖੀ ਜਾਊਗੀ। ਸੋ ਤੁਸੀਂ ਆਪਣੀਆਂ ਡਿਟੇਲਸ ਮੈਨੂੰ ਭੇਜ ਦਿਓ ਕਿ ਆਹ ਹੋ ਰਿਹਾ, ਆਈਦਰ ਆਈ ਵਿਲ ਗੈਟ ਬੈਕ ਟੂ ਯੂ ਕਿ ਭਰਾ ਇੱਦਾਂ ਕਿਉਂ ਹੋ ਰਿਹਾ, ਔਰ ਆਈ ਵਿਲ ਸੀ ਟੂ ਇਟ ਕਿ ਸਾਰਾ ਕੁਛ ਠੀਕ ਹੋ ਜਾਏ। ਰਾਈਟ, ਸੋ ਕੁਛ ਕੁਐਸਚਨਸ ਸੀਗੇ ਉਹ ਗੱਲ ਕਰ ਲੈਂਦੇ ਹਾਂ ਜੀ, ਕੀ ਹੈਗਾ। ਆਕਾਸ਼ ਦਮੀਜਾ ਜੀ ਕਹਿੰਦੇ ਆ AIPs ਆਰ ਕਮਿੰਗ। ਹਾਂਜੀ ਆਕਾਸ਼ ਜੀ, AIPs ਆ ਰਹੀਆਂ ਆਲਰੇਡੀ, ਤੁਸੀਂ ਜੇ ਦੇਖਣਾ ਚਾਹੋ ਤੇ ਫੇਸਬੁੱਕ ਪੇਜ ਦੇ ਉੱਤੇ ਦੇਖ ਸਕਦੇ ਹੋ, AIPs ਆ ਰਹੀਆਂ ਰੈਗੂਲਰਲੀ, ਸੈਟਰਡੇ ਵੀ ਆਈਆਂ AIPs, ਫਰਾਈਡੇ ਵੀ ਆਈਆਂ,
प्रीत संधू जी कह रहे हैं कैन अप्लाई स्पाउस केस ऑस्ट्रेलिया मास्टर प्रोग्राम होटल एडमिनिस्ट्रेशन आइल्स ओवरऑल 6 बैंड 2 मॉड्यूल 5.5 बैंड पास आउट 2019। सो प्रीत 2019 पास आउट हो अदरवाइज थोड़े आइल्स के बैंड करके प्रॉब्लम आ सकती है, बट क्योंकि तुम 2019 पास आउट हो प्लीज़ अपने डॉक्यूमेंट लैके सू विजिट करो। विदाउट आइल्स कैटागरी के भी अप्लाई कर सकते हो, वे कितने कोई प्रॉब्लम 2019 वाले आइल्स का वेव ऑफ मिल सकता कुछ यूनिवर्सिटीज़ के। सो ब्रिंग योर डॉक्यूमेंट्स गो टू द ऑफिस, तुम दस दूंगे कि किड़ी यूनिवर्सिटी किस तरीके अप्लाई कर सकते हो। विद स्पाउस डेफिनेटली यू आर एलिजिबल। लक्ष्य जी कहते हैं वैन ऑस्ट्रेलिया विल ओपन बॉर्डर फॉर इंटरनेशनल स्टूडेंट। लक्ष्य जिदन मैं ये पता लग गया मैं तेन जरूर दसागा मेरा वीर, क्योंकि हजे तक इदा की कोई भी अनाउंसमेंट ऑस्ट्रेलियन गवर्नमेंट वालों नहीं हुई। सो यह क्वेश्चन बहुत वारी लोग पूछते हैं कि ऑस्ट्रेलिया बॉर्डर कदों खुलूगा या कैनेडा बॉर्डर कदों खुलूगा, ये बारे किसी नू भी कुछ नहीं पता। सो जिस दिन कोई अनाउंसमेंट होएगी उस दिन तुहानू इहदे बारे जरूर दस्या जाऊगा। फिर वट अबाउट फैबररी इनटेक, फैबररी इनटेक चल रहा जी ऑस्ट्रेलिया का बहुत वधिया, एप्लीकेशन जा रही हैं, एडमिशन हो रही हैं, जीटी प्रोसैस हो रही है, तो तुसी वीज़ा अप्लाई करना चाहते हो ऑस्ट्रेलिया दे विच फैबररी इनटेक लई अप्लाई कर सकते हो। पीटी स्कोर सर कितना चाहिए यूके लई? गगन पीटी स्कोर यूके लई कोई लंबा चौड़ा नहीं चाहिए, यूके का विदाउट आयल्स मेरा वीर एडमिशन दे ही जाता, जो नहीं भी पीटी स्कोर हैगा बिना आयल्स के तुसी एडमिशन लै सकते हो, जो इंग्लिश आती है बोल सकते हो। हर यूनिवर्सिटी चाहे तुम आयल्स किया पीटी किया नहीं किया इंटरव्यू अपने लैवल से जरूर लेंदी है या डुओलिंगो का टेस्ट ले लेंदी है। सो तुसी उस तरीके दे नाल एडमिशन लै सकते हो, की स्कोर है पीटी का की नहीं कोई मैटर नहीं करता यूके। सर आई गॉट 5 बैंड कैन आई अप्लाई ऑस्ट्रेलिया स्टडी वीजा? नहीं विशु जी 5 बैंड से नहीं अप्लाई होंदा, तुसी किहड़े साल च पास आउट हो उहदे ते देख के डिपेंड करता, बट आ 5 बैंड ना कोशिश करो ना ही अप्लाई करो, उत्थे जाके पढ़ाई बड़ी औखी हो जानी। सर आई एम ग्रेजुएट इन 2014 विदाउट आइल्स यूके और कैनेडा पॉसिबल? हरमन कैनेडा नॉट पॉसिबल, 2014 यूके यस पॉसिबल, अपने डॉक्यूमेंट लैके आ जाओ। वी वॉन्ट टू नो कि 2014 तो बाद तुसी की कीता ते नाले ओवरऑल नंबर तुहाडे किहड़े किहड़े सब्जेक्ट दे विच किन्ने आ, इंग्लिश च किन्ने आ, ये चीज़ा जो सामने पे होगे तुहाडे कागज़ असी तुहानू बैटर दस सकते हैं। जसकरण संधु जी सिजिप कॉलेज मॉन्ट्रियल किदा दा कॉलेज है जी? बहुत वधिया कॉलेज है जी, सरकारी कॉलेज है सिजिप कॉलेज मॉन्ट्रियल, सो जा सकते हो उत्थे पढ़ाई कर सकते हो। हरमनप्रीत सिंह जी कहिंदे यू डू पैकेज, वी डू एवरीथिंग जिहदे विच साडे स्टूडेंट नू साडे क्लाइंट नू तुहानू जिहदे विच तसल्ली है जिहदे विच तुहानू सैटिस्फैक्शन है कि किस तरीके दे नाल मैं पैसे देना चाहना कदों कित्थे किन्ने पैसे देने चाहना, उस तरीके दे नाल वी विल डील विद यू। सो तुसी अपने ब्रांच विच विजिट करके अपने काउंसलर नू या ब्रांच मैनेजर नाल गल करके पता कर सकते हो कि किस तरीके दे नाल तुसी किहड़ी कंट्री दा अप्लाई कर सकते हो। 2018 अप्लाई फॉर ऑस्ट्रेलिया 6 बैंड 5.5 इनटू मॉड्यूल 58% इन नॉन मेडिकल। 2018 पास आउट हो गगन, 2018 की ग्रेजुएट हो कि प्लस टू हो एलिजिबल हो, जे प्लस टू हो 6 बैंड 5.5 के नाल तुहाडा वीजा अप्लाई हो सकता। परसेंटेज 58% नॉन मेडिकल, टॉप 3 सब्जेक्ट्स या 4 सब्जेक्ट्स दे विच अकैडमिक सब्जेक्ट्स की परसेंटेज है उहदे ते भी डिपेंड करता, सो वह देख लाँगे एक बार। नॉर्दन प्यूरस कैनेडा किवें कॉलेज है? हरजीत सारे कॉलेज इक्को जिहे है, नॉर्दन का जिहड़ा प्यूरस कैंपस हैगा वा सरकारी कॉलेज है, बेसिकली प्राइवेट कॉलेज है बट उत्थे सरकारी नॉर्दन दे नाल टाइअप होया, सो एक चंगा कॉलेज है जरूर जाके पढ़ सकते हो जी उत्थे। विजिटर वीजा लगा कोई कैनेडा COVID-19 च? नहीं वीर विजिटर वीजा कोई नहीं लगा ते हजे अप्लाई नहीं होना विजिटर वीजा, सो इसलिए विजिटर वीजा की हजे आप गल ना करिए। सो इधर इंस्टाग्राम ते देख लेने विक्की जी कह रहे हैं सर क्रिएटिव आर्ट यूके सही, विक्की सारिया यूनिवर्सिटियां बढ़िया यार सारिया एको जी, चाहे क्रिएटिव आर्ट्स है चाहे यूनिवर्सिटी ऑफ लॉ है चाहे ग्लोस्टर शायर है, सारिया यूनिवर्सिटियां ठीक ने। गुरकिरत कह रहा है जी 2019 पीटी ओवरऑल 54। गुरकिरत केड़ी कंट्री अप्लाई करना? सर कैनेडा रिफ्यूजल्स को ज़्यादा हो गई है सागर, रिफ्यूजल्स नहीं ज़्यादा हो गई, सेम ही है यार सारा कुछ, पहला भी रिजल्ट जिदा का सगा अज भी उदा का ही है, जे ताड़ी रिफ्यूजल है डज नॉट मैटर, अपनी रिफ्यूजल लैटर चको डॉक्यूमेंट चको ऑफिस विजिट करो, विल सी कि थोड़ा केस दोबारा अप्लाई करना चाहिए कि नहीं करना चाहिए। हाउ कैन वी मीट यू? मैनू ऑफिस च मिल सकते हो यार तुसी, मैं जलंधर चंडीगढ़ अमृतसर कभी किसी दिन किसी ऑफिस आ किसी दिन किसी 9216192167 ते फोन करके अपॉइंटमेंट बनाओ, जेडे मर्जी ऑफिस जिस दिन मर्जी आके तुसी मिल सकते हो।
27 ਦਿਨ ਹੋ ਗਏ ਆਸਟ੍ਰੇਲੀਆ 'ਚ ਫਾਈਲ ਲਾਂਚ ਨੂੰ, ਰਿਜ਼ਲਟ ਨਹੀਂ ਆ ਰਿਹਾ। ਵੀਰ ਦੇਖੋ, ਜਦੋਂ ਫਾਈਲ ਅੰਬੈਸੀ ਚੱਲ ਜਾਂਦੀ ਨਾ, ਉਦੋਂ ਅੰਬੈਸੀ ਦੇ ਉੱਤੇ ਆ, ਔਰ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਹਰ ਅੰਬੈਸੀ ਦੇ ਵਿੱਚ ਸਟਾਫ ਵੀ ਘੱਟ ਹੈ ਨਾ, ਉਹਨਾਂ ਦੀ ਪ੍ਰੋਸੈਸਿੰਗ ਆਲਰੇਡੀ ਸਲੋ ਹੈ, ਚਾਹੇ ਆਸਟ੍ਰੇਲੀਆ ਚਾਹੇ ਕੈਨੇਡਾ। ਸੋ ਆਲਰੇਡੀ ਉਹ ਪ੍ਰੋਸੈਸਿੰਗ ਸਲੋ ਹੈ, ਸੋ ਇਸ ਕਰਕੇ ਜੇ ਤੁਹਾਡੀ ਫਾਈਲ ਅਪਲਾਈਡ ਹੈ ਤੇ ਕੋਈ ਪ੍ਰੋਬਲਮ ਨਹੀਂ, ਫਾਈਲ ਅੰਬੈਸੀ ਦੇ ਵਿੱਚ ਹੈ, ਚੰਗਾ ਰਿਜ਼ਲਟ ਆਊਗਾ, ਚੰਗਾ ਪ੍ਰੋਫਾਈਲ ਹੈ, ਤੇ ਕੋਈ ਉਹਦੇ ਵਿੱਚ 27 ਦਿਨ ਕੋਈ ਲੰਬਾ ਚੌੜਾ ਟਾਈਮ ਨਹੀਂ। ਹਜੇ ਤੱਕ ਤੁਸੀਂ ਉਸ ਸਾਰੇ ਪ੍ਰੋਸੈਸ ਚੋਂ ਜਿਹੜਾ ਟਾਈਮ ਅੰਬੈਸੀ ਵੱਲੋਂ ਕਮਿਟਡ ਹੁੰਦਾ ਉਹਦੇ ਵਿਦ ਇਨ ਸਟਿਪੂਲੇਟਡ ਟਾਈਮ ਪੀਰੀਅਡ ਹੀ। ਫਿਰ ਆ ਜਾਓ ਜੀ, ਯੂਕੇ 'ਚ PR ਆਪਸ਼ਨ ਬਾਰੇ ਦੱਸੋ ਕੁਛ ਆਫਟਰ ਸਟੱਡੀ। ਬਿਰਦੀ ਸਾਹਿਬ, PR ਆਪਸ਼ਨ UK 'ਚ ਸਟਾਰਟ ਹੋ ਗਈ ਆਲਰੇਡੀ, ਪੁਆਇੰਟ ਬੇਸ ਸਿਸਟਮ ਉਹਨਾਂ ਨੇ ਬਣਾਇਆ ਜੋ ਕਿ ਜਨਵਰੀ ਤੋਂ ਇੰਪਲੀਮੈਂਟ ਹੋਣਾ ਸ਼ੁਰੂ ਹੋ ਜਾਏਗਾ। 55% ਕੈਨੇਡਾ SDS 'ਚ ਅਪਲਾਈ ਹੋ ਸਕਦਾ, ਸ਼ਾਨ ਬਿਲਕੁਲ ਹੋ ਸਕਦਾ। SDS ਦੀ ਜਿਹੜੀ ਕੈਟਾਗਰੀ ਹੈ ਫਿਲਹਾਲ ਬੰਦ ਹੈ। ਕਿਉਂ ਬੰਦ ਹੈ? ਕਿਉਂਕਿ SDS 2-tier ਸਿਸਟਮ ਚੱਲ ਰਿਹਾ, ਇਸ ਕਰਕੇ SDS ਕੈਟਾਗਰੀ ਬੰਦ ਹੈ। ਬਟ ਅਦਰਵਾਈਜ਼ SDS ਕੈਟਾਗਰੀ ਲਈ ਸ਼ਰਤਾਂ ਹੀ 3 ਨੇ ਕਿ ਤੁਹਾਡੇ ਕੋਲ ਓਵਰਆਲ 6 ਈਚ ਬੈਂਡ ਹੋਣੇ ਚਾਹੀਦੇ ਆ, ਹਰ ਮੋਡਿਊਲ ਦੇ ਵਿੱਚ 1 ਸਾਲ ਦੀ ਟਿਊਸ਼ਨ ਫੀਸ ਦਿੱਤੀ ਹੋਣੀ ਚਾਹੀਦੀ ਆ, ਔਰ GIC ਪੇਡ ਹੋਣੀ ਚਾਹੀਦੀ ਆ। ਪਰਸੈਂਟੇਜ ਦੀ ਕੋਈ ਉਹਦੇ ਵਿੱਚ ਗੱਲ ਨਹੀਂ ਹੋ ਰਹੀ, ਔਰ ਪਰਸੈਂਟੇਜ ਦੀ ਕਿਤੇ ਵੀ ਕੋਈ ਉਹਨਾਂ ਵੱਲੋਂ ਲੈਣਾ ਦੇਣਾ ਨਹੀਂ ਹੈਗਾ ਕਿ ਤੁਸੀਂ SDS 'ਚ ਅਪਲਾਈ ਕਰ ਸਕਦੇ ਹੋ। ਆ ਫੰਡ ਸ਼ੋਅ ਵਾਲੇ ਭਾਈ ਸਾਹਿਬ ਕਹਿ ਰਹੇ ਆ, 45 ਦਿਨ ਹੋ ਗਏ ਸਰ UK ਲਈ ਆਫਰ ਲੈਟਰ ਨਹੀਂ ਆਈ। ਫੰਡ ਸ਼ੋਅ ਜੀ, ਕੀ ਉਹ ਆਫਰ ਲੈਟਰ ਸਾਡੇ ਕੋਲੋਂ ਲੱਗੀ ਹੈ? ਜੇ ਆਫਰ ਲੈਟਰ ਸਾਡੇ ਕੋਲੋਂ ਲੱਗੀ ਹੈ ਤਾਂ ਪਲੀਜ਼ ਮੈਨੂੰ ਮੈਸੇਜ ਕਰਕੇ ਦੱਸਿਓ ਕਿਹੜੀ ਬ੍ਰਾਂਚ ਦੇ ਵਿੱਚ ਕਦੋਂ ਤੁਸੀਂ ਅਪਲਾਈ ਕੀਤੀ ਹੈ, ਫਿਰ ਮੈਂ ਦੱਸ ਸਕਦਾ ਕਿਤੋਂ ਹੋਰ ਲੱਗੀ ਆ, ਤੇ ਫਿਰ ਆਪਣੇ ਡਾਕੂਮੈਂਟ ਚੁੱਕ ਕੇ ਮੇਰੇ ਕੋਲ ਆ ਜਾ, ਫਿਰ ਮੈਂ ਜਲਦੀ ਮੰਗਾਉਣ ਦੀ ਕੋਸ਼ਿਸ਼ ਕਰਾਂਗਾ। ਸਰ ਮੈਂ ਤੁਹਾਡੇ ਕੋਲੋਂ ਅਪਲਾਈ ਕੀਤਾ ਹੈ ਤੇ ਮੈਂ ਵਿਦਆਊਟ ਆਇਲਟਸ ਲਈ ਸੀ, ਤੇ ਮੇਰੀ ਆਫਰ ਲੈਟਰ ਤੇ ਆਇਲਟਸ ਤੇ PTE ਦੀ ਕੰਡੀਸ਼ਨ ਤੇ ਵਿਦਆਊਟ ਆਇਲਟਸ ਦਾ ਕੀ ਮਤਲਬ? ਜੇ ਤੁਹਾਡੀ ਕੰਡੀਸ਼ਨ ਲੱਗ ਕੇ ਆ ਗਈ ਹੈ ਕਿਸੇ ਯੂਨੀਵਰਸਿਟੀ ਵੱਲੋਂ, ਲਵਜੀਤ, ਇੱਦਾਂ ਹੁੰਦਾ ਕਿ ਵਿਦਆਊਟ ਆਇਲਟਸ ਅਪਲਾਈ ਹੋਇਆ ਪਰ ਯੂਨੀਵਰਸਿਟੀ ਨੇ ਕੰਡੀਸ਼ਨ ਲਾ ਕੇ ਭੇਜ ਦਿੱਤੀ, ਤੁਸੀਂ ਕਿਹੜੀ ਬ੍ਰਾਂਚ ਦੇ ਵਿੱਚ ਅਪਲਾਈ ਕੀਤਾ ਆਪਣੀ ਉਸ ਬ੍ਰਾਂਚ ਦੇ ਵਿੱਚ ਆਪਣੇ ਕਾਉਂਸਲਰ ਨੂੰ ਫੋਨ ਕਰੋ, ਉਹਨੂੰ ਦੱਸੋ ਕਿ ਮੇਰਾ ਤੁਸੀਂ ਮੈਨੂੰ ਮੈਸੇਜ ਕੀਤਾ ਸੀਗਾ, ਉਹਨੂੰ ਕਹੋ ਕਿ ਤੁਹਾਡੀ ਐਪਲੀਕੇਸ਼ਨ ਜੇ ਕੰਡੀਸ਼ਨਲ ਲੈਟਰ ਦੇ ਵਿੱਚ ਉਹਨਾਂ ਨੇ ਆਇਲਟਸ ਜਾਂ PTE ਦੀ ਕੰਡੀਸ਼ਨ ਲਾ ਕੇ ਭੇਜ ਦਿੱਤੀ ਹੈ, ਸੈਕਿੰਡ ਆਪਸ਼ਨ ਕੀ ਹੋ ਸਕਦੀ ਹੈ ਤੁਹਾਡੇ ਲਈ। ਸੋ ਜਿਹੜੇ ਵੀ ਕਾਉਂਸਲਰ ਨਾਲ ਤੁਸੀਂ ਗੱਲ ਕਰੋਗੇ ਉਹਨੂੰ ਕਹੋ ਕਿ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਮੈਨੂੰ ਇਸ ਗੱਲ ਦਾ ਰਿਵਰਟ ਦਿੱਤਾ ਜਾਏ ਕਿ ਕੀ ਉਹਦੀ ਤੁਹਾਡੇ ਨਾਲ ਗੱਲ ਹੋਈ ਹੈ। ਸਰ ਆਸਟ੍ਰੇਲੀਆ 5.5 ਈਚ ਓਵਰਆਲ, 5.5 ਈਚ ਐਂਡ ਓਵਰਆਲ ਵੀ 5.5 ਪੋਸੀਬਲ ਹੈ। 12th 64%, 2019 ਪਾਸ ਆਊਟ ਓਫੀਸ਼ੀਅਲ ਹੈ PG, ਬਿਲਕੁਲ ਪੋਸੀਬਲ ਹੈ। ਉਹਦੇ ਵਿੱਚ ਹੋ ਸਕਦਾ ਕਿ ਇਹ ਆਇਲਸ ਤੁਹਾਡਾ ਸਾਈਡ 'ਤੇ ਰੱਖ ਦਈਏ, ਵਿਦਆਊਟ ਆਇਲ ਸਪਲਾਈ ਕਰੀਏ, ਕਿਹੜੇ ਬੋਰਡ ਤੋਂ ਤੁਸੀਂ 12ਵੀਂ ਕੀਤੀ ਹੈ 2019 ਦੇ ਵਿੱਚ, ਸੋ ਉਹਦੇ 'ਤੇ ਡਿਪੈਂਡ ਕਰਦਾ। ਪਲੀਜ਼ ਡਾਕੂਮੈਂਟ ਲੈ ਕੇ ਇੱਕ ਵਾਰੀ ਸਾਨੂੰ ਵਿਜ਼ਿਟ ਕਰੋ, ਵਿਲ ਸੀ। ਸਰ ਯੂਰਪ ਦਾ ਦੱਸੋ, ਸਵੀਡਨ ਲਈ ਕੀ ਰਿਕੁਆਇਰਮੈਂਟ ਹੈ? ਯਾਰ ਕਿਹੜੇ ਯੂਰਪ ਵਾਲੇ ਪਾਸੇ ਤੁਰੇ ਪਏ ਆ, ਜਦੋਂ ਅੱਜ ਦੀ ਡੇਟ ਦੇ ਵਿੱਚ 3 ਚੰਗੀਆਂ ਕੰਟਰੀਆਂ ਜਿੱਥੇ ਪੈਸੇ ਨੇ, ਕਮਾਈ ਹੈ, ਸੈਟਲਮੈਂਟ ਹੈ, ਹੈ ਨਾ, ਵਧੀਆ ਰਹਿਣਾ ਖਾਣਾ ਪੀਣਾ ਸਭ ਕੁਛ ਹੈ, ਡਾਲਰ ਹੈ, ਪਾਊਂਡ ਹੈ, ਸਾਰਾ ਕੁਛ ਹੈ, ਫਿਰ ਆਪਾਂ ਕਿੱਧਰ ਨੂੰ ਯੂਰਪ ਵੱਲ ਨੂੰ ਤੁਰੇ ਫਿਰਦੇ ਹਾਂ। ਅੰਮ੍ਰਿਤਸਰ ਲਕਸ਼ਮੀ ਮੈਡਮ ਨੇ ਅਪਲਾਈ ਕੀਤਾ। ਲਵਜੀਤ, ਕੱਲ੍ਹ ਤੁਸੀਂ ਅੰਮ੍ਰਿਤਸਰ ਸਵੇਰੇ 11 ਵਜੇ ਮੇਰੇ ਕੋਲ ਆ ਜਾਓ, ਮੈਂ ਅੰਮ੍ਰਿਤਸਰ ਆਫਿਸ ਹੋਊਂਗਾ, ਮੈਨੂੰ ਮਿਲ ਕੇ ਆਪਾਂ ਦੇਖਦੇ ਹਾਂ ਕਿ ਕਿਹੜੀ ਯੂਨੀਵਰਸਿਟੀ ਹੈ ਅਤੇ ਕੀ ਹੈ, ਮੈਂ ਆਈਲ ਗਿਵ ਯੂ ਐਨ ਆਪਸ਼ਨ ਕਿ ਕਿੱਦਾਂ ਆਪਾਂ ਕਰ ਸਕਦੇ ਹਾਂ। ਸੋ ਕੱਲ੍ਹ ਸਵੇਰੇ 11 ਵਜੇ ਅੰਮ੍ਰਿਤਸਰ ਆਫਿਸ। ਸਰ ਮੇਰਾ ਸਕੋਰ ਵੀ ਅੱਛਾ ਥਾ PTE ਮੇ 6 ਈਚ, ਬਟ ਕੈਨੇਡਾ ਸੇ ਰਿਫਿਊਜ਼ਲ ਆ ਗਈ। ਸਾਗਰ ਜੀ, ਕੋਈ ਪ੍ਰੋਬਲਮ ਨਹੀਂ, ਜੇ ਰਿਫਿਊਜ਼ਲ ਆ ਗਈ ਇਟ ਇਜ਼ ਨੋਟ ਦੀ ਐਂਡ ਆਫ ਦੀ ਵਰਲਡ, ਅਲਨੈਸ ਐਂਡ ਅਨਟਿਲ ਉਹ ਰਿਫਿਊਜ਼ਲ ਕੋਈ ਫੇਕ ਡਾਕੂਮੈਂਟਸ ਕਰਕੇ ਨਾ ਹੋਵੇ। ਜੇ ਫੇਕ ਡਾਕੂਮੈਂਟ ਕਰਕੇ ਰਿਫਿਊਜ਼ਲ ਨਹੀਂ ਹੈਗੀ, ਆਪਣੇ ਡਾਕੂਮੈਂਟ ਲੈ ਕੇ ਸਾਡੇ ਕੋਲ ਆ ਜਾਓ, ਵੀ ਵਿਲ ਰੀ ਅਪਲਾਈ ਡੈਫੀਨੇਟਲੀ। ਹੋ ਸਕਦਾ ਤੁਹਾਡੀ PTE ਦੀ ਜਿਹੜੀ ਪ੍ਰੋਬਲਮ ਹੈ ਨਾ, ਉੱਥੇ ਲੌਗਇਨ ਹੀ ਨਾ ਹੋਇਆ ਹੋਵੇ। ਇੱਦਾਂ ਦੀਆਂ ਛੋਟੀਆਂ ਛੋਟੀਆਂ ਟੈਕਨੀਕਲ ਚੀਜ਼ਾਂ ਜਿਹਦੇ ਕਰਕੇ ਕਈ ਵਾਰੀ PTE ਦੀ ਰਿਫਿਊਜ਼ਲ ਆ ਜਾਂਦੀ ਹੈ। ਸਾਡੀਆਂ ਇਸ ਹਫ਼ਤੇ ਵੀ PTE ਦੀਆਂ AIPs ਆਈਆਂ, ਸੋ ਅਸੀਂ ਤੁਹਾਡਾ ਕੇਸ ਰੀਅਪਲਾਈ ਕਰਾਂਗੇ। ਕੋਈ ਵੀ ਪੈਸਾ ਤੁਸੀਂ ਪਹਿਲਾਂ ਨਹੀਂ ਦੇਣਾ ਸਾਨੂੰ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ। ਸੋ ਡਾਕੂਮੈਂਟ ਲੈ ਕੇ ਆ ਜਾਓ, ਜੇ ਸਾਨੂੰ ਪੋਸੀਬਲ ਲੱਗਦਾ ਹੈ ਕਿ ਹਾਂ ਅਸੀਂ ਵੀਜ਼ਾ ਲੈ ਸਕਦੇ ਹਾਂ, ਅਸੀਂ ਜ਼ਰੂਰ ਕੇਸ ਫੜ ਕੇ ਅਪਲਾਈ ਕਰਾਂਗੇ। ਸਰ ਆਸਟ੍ਰੇਲੀਆ ਦਾ GT ਅਪਰੂਵ ਹੋਣ ਦਾ ਕਿੰਨੇ ਡੇਜ਼ ਦਾ ਟਾਈਮ ਲੱਗਦਾ? ਮੇਰਾ ਪ੍ਰੋਸੈਸ ਹੋਮ ਗਲੋਬਲ ਤੋਂ ਹੋ ਰਿਹਾ, 1 ਮੰਥ ਹੋ ਗਿਆ GT ਅਪਰੂਵ ਨਹੀਂ ਹੋਈ। ਸੋ ਰਵੀ, GT ਦਾ ਜਿਹੜਾ ਪ੍ਰੋਸੈਸ ਹੈ ਨਾ, ਉਹ ਯੂਨੀਵਰਸਿਟੀ ਟੂ ਯੂਨੀਵਰਸਿਟੀ ਵੇਰੀ ਕਰਦਾ। ਆਸਟ੍ਰੇਲੀਆ, ਮੈਂ ਹੁਣੇ ਪਹਿਲਾਂ ਵੀ ਦੱਸਿਆ ਕਿ ਇੱਕ ਉਹ ਕੰਟਰੀ ਹੈ ਜਿਹਦੇ 'ਚ ਮਿਹਨਤ ਦੇ ਨਾਲ ਦਾਖਲਾ ਮਿਲਦਾ, ਮਿਹਨਤ ਦੇ ਨਾਲ ਯੂਨੀਵਰਸਿਟੀ ਦੀ GT ਨਿਕਲਦੀ ਹੈ। ਸੋ ਜਿਹੜੇ ਵੀ ਕੰਸਲਟੈਂਟ, ਜਿਹੜੇ ਵੀ ਕਾਉਂਸਲਰ ਕੋਲ ਤੁਹਾਡਾ ਅਪਲਾਈਡ ਹੈ, ਉਹਨੂੰ ਫੋਨ ਕਰਕੇ ਪੁੱਛੋ ਕਿ ਕਿੰਨਾ ਟਾਈਮ ਲੱਗੇਗਾ, ਔਰ ਤੁਹਾਡੀ ਯੂਨੀਵਰਸਿਟੀ ਕਿਹੜੀ ਹੈ ਮੈਨੂੰ ਇਹ ਮੈਸੇਜ ਕਰਕੇ ਦੱਸਿਓ, ਮੈਂ ਕੱਲ ਆਪ ਪਤਾ ਕਰਦਾ ਕਿਹੜੀ ਬ੍ਰਾਂਚ ਦੇ ਵਿੱਚ ਹੈਗਾ, ਦੈਨ ਗਿਵ ਮੀ ਅ ਕਾਲ ਤੇ ਆਪਾਂ ਫਾਈਨਲ ਕਰਦੇ ਹਾਂ ਕਿ ਕਿਉਂ ਤੁਹਾਡੀ GT ਨੂੰ ਇਹਨੂੰ ਇੰਨਾ ਟਾਈਮ ਲੱਗਦਾ।
कैन आई अप्लाई कैनेडा विदाउट आयल्स? नो यू कैनोट अप्लाई, आई मीन यू कैन अप्लाई बट ओ वीजा नहीं जे लगता, वीजा कैनेडा का विदाउट आयल्स वीजा ग्रांट होने की जी पॉसिबिलिटी है वो बहुत घट है। जिस कारण संध्य जी कहते अगस्त वाले की AIP आई नहीं, जिस कारण बड़ा मिक्सड जहा रिजल्ट आ रहा कि कितने कितने कोई अगस्त वाले भी रिजल्ट आ गए, कितने कितने हजे मार्च वाले भी जिहड़ियां फाइलां ने वह भी हजे तक पेंडिंग पईआं होईआं है। सो यूनिवर्सिटी ऑफ एडिलेड के विच तुसी कहने हो कि अप्लाई किया है तो लक्ष्मी मैडम तो तुसी मैनू कल जी अमृतसर आके मिल सकते हो, कल 11 साढ़े 11 बजे अमृतसर ऑफिस आ जाओ, मैनू आके मिलो, आई गो थ्रू के की है तुहाडे डॉक्यूमेंट्स के और कितने आप स्टैंड करते हैं। स्टेट बोर्ड तो 12वीं की है, MPG कर सकते हो, 64% है, वी हैव टू सी क्योंकि शायद वो जो बेंचमार्क है ना वो 65% का है। सो 65% ओवरऑल तो 65% इंग्लिश वाला जोड़ा है। सो एक बार प्लीज़ डॉक्यूमेंट लैके किसी ब्रांच विजिट करो, एग्जैक्टली पता लग जूगा कि कितनी परसेंटेज तुहाडी हैगी है तो कितने आप स्टैंड करते हैं। सो इन्ने ही क्वेश्चन लिते जाएंगे जी अज। सो वंस अगेन इन थोड़ा जहा कंकलूड करता कि भरा जे किसी ने भी इंटरनेशनल एजुकेशन हासिल करनी है कैनेडा ऑस्ट्रेलिया UK इस तो वधिया टाइम नहीं जी मिलना। अज की रेट के तीनों कंट्रिया वीजा दे रही हैं, तीनों कंट्रीज दे विच जे तुहाडा प्रोफाइल एलिजिबल है पॉजिटिव रिजल्ट्स आ रहे हैं। इसे हफ्ते दे विच जिहड़ा अज खत्म होया उस हफ्ते दे विच असीं तीनों कंट्रीज दे पॉजिटिव रिजल्ट्स कैनेडा ऑस्ट्रेलिया UK दे लिते हैं। बट मैं बार बार हमेशा एक चीज़ कहना हुंदा कि जे एक बंदे दा वीजा आया तो इहदा मतलब ये नहीं कि तुहाडा भी लगेगा, या तुहाडा लगा तो इहदा मतलब ये नहीं कि तुहाडे पिंड चो दूजे तीजे बंदे दा भी लगेगा। सो हर प्रोफाइल अंबेसी अपने तरीके दे नाल इंडिविजुअली ट्रीट करती है, ਜਦੋਂ ਇੰਡੀਵਿਜੁਅਲੀ ਉਹਨੂੰ ਟਰੀਟ ਕਰਦੀ ਹੈ ਉਦੋਂ ਉਸ ਤੋਂ ਅਕੋਰਡਿੰਗਲੀ ਉਹ ਤੁਹਾਨੂੰ ਰਿਜ਼ਲਟ ਦਿੰਦੀ ਹੈ। ਸੋ ਰਿਫਿਊਜ਼ਲ ਡਜ਼ ਨਾਟ ਮੀਨ ਦੀ ਐਂਡ ਆਫ ਦੀ ਵਰਲਡ, ਜੇ ਰਿਫਿਊਜ਼ਲ ਹੈ ਦੁਬਾਰਾ ਰੀਅਪਲਾਈ ਵੀ ਹੋ ਜਾਂਦਾ। ਕਈ ਵਾਰੀ ਲੱਗਦਾ ਕਿ ਯਾਰ ਪ੍ਰੋਫਾਈਲ ਬੜਾ ਬ੍ਰਿੰਕ 'ਤੇ ਸੀਗਾ, ਹੈ ਨਾ, ਆਪਾਂ ਟਰਾਈ ਕੀਤੀ ਕਿ ਲੈ ਕੇ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ, ਬਟ ਜੇ ਨਹੀਂ ਰਿਜ਼ਲਟ ਆਉਂਦਾ ਉਹਦੇ ਵਿੱਚ ਆਪਾਂ ਕੰਟਰੀ ਚੇਂਜ ਕਰਕੇ ਦੇਖ ਲਈ ਦੀ ਹੈ ਕਿ ਕਿਸੇ ਹੋਰ ਕੰਟਰੀ ਦੇ ਵਿੱਚ ਕਿ ਤੁਸੀਂ ਆਸਟ੍ਰੇਲੀਆ ਨਹੀਂ ਜਾ ਸਕਦੇ, ਕੈਨੇਡਾ ਜਾ ਸਕਦੇ ਹੋ, ਕੈਨੇਡਾ ਨਹੀਂ ਜਾ ਸਕਦੇ, UK ਜਾ ਸਕਦੇ ਹੋ। ਸੋ ਉਹਦੇ ਅਕੋਰਡਿੰਗਲੀ ਉਹ ਡਾਕੂਮੈਂਟਸ ਲੈ ਕੇ ਉਹ ਪ੍ਰੋਸੈਸ ਹੋ ਜਾਂਦਾ। ਸੋ ਆਹ ਸੀਗੀਆਂ ਜੀ ਲੇਟੈਸਟ ਅਪਡੇਟਸ ਰਿਗਾਰਡਿੰਗ ਕੈਨੇਡਾ ਆਸਟ੍ਰੇਲੀਆ ਅਤੇ UK। ਕੋਈ ਵੀ ਸਟੂਡੈਂਟ ਮਿਲਣਾ ਚਾਹੁੰਦਾ, ਅਪੁਆਇੰਟਮੈਂਟ ਬਣਾਉਣਾ ਚਾਹੁੰਦਾ, ਨਵਾਂ ਪੁਰਾਣਾ, ਖਾਸ ਕਰ ਉਹ ਸਟੂਡੈਂਟ ਜਿਹਦੀਆਂ ਆਫਰਸ ਅਪਲਾਈਡ ਨੇ ਆ ਨਹੀਂ ਰਹੀਆਂ, ਖਾਸ ਕਰ ਉਹ ਸਟੂਡੈਂਟ ਜਿਹਨੂੰ ਲੱਗਦਾ ਹੈ ਕਿ ਉਹਦਾ ਕੇਸ ਡਿਲੇਡ ਹੈ, ਪਲੀਜ਼ ਮੈਸੇਜ ਕਰਿਓ ਜਾਂ 9161 9167 'ਤੇ ਫੋਨ ਕਰਕੇ ਅਪੁਆਇੰਟਮੈਂਟ ਬਣਾਇਓ, ਮੈਨੂੰ ਮਿਲਿਓ ਤਾਂ ਕਿ ਮੈਂ ਆਪ ਦੇਖ ਸਕਾਂ ਕਿ ਤੁਹਾਡੀ ਐਪਲੀਕੇਸ਼ਨ ਕਿੱਥੇ ਹੈਗੀ ਹੈ। ਕੋਈ ਵੀ ਸਟੂਡੈਂਟ ਜਿਹੜਾ ਅੰਮ੍ਰਿਤਸਰ ਬ੍ਰਾਂਚ ਨੂੰ ਬਿਲੋਂਗ ਕਰਦਾ, ਕੱਲ੍ਹ ਸਵੇਰੇ ਮੈਂ ਅੰਮ੍ਰਿਤਸਰ ਹੋਊਂਗਾ ਔਫਿਸ ਦੇ ਵਿੱਚ, ਮੈਨੂੰ ਜ਼ਰੂਰ ਆ ਕੇ ਮਿਲਿਓ ਜੇ ਤੁਹਾਡੀ ਆਫਰ ਲੈਟਰ ਨਹੀਂ ਆ ਰਹੀ ਜਾਂ ਤੁਹਾਨੂੰ ਸਹੀ ਤਰੀਕੇ ਦੇ ਨਾਲ ਜਵਾਬ ਨਹੀਂ ਮਿਲ ਰਿਹਾ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।